द वे फॉरवर्ड इज तुहाडा बहुत बहुत स्वागत है। मैं तुहाडा होस्ट हरजोत सिंह। ट्रेडिशनली दुनिया में जिहड़े धार्मिक स्क्रिप्चर्स हैगे उन्हां दा पढ़ना, उन्हां ते विचार करना, उन्हां दे बारे विच सिक्ख्या देना, एक क्लर्जी दा काम है, प्रीस्ट क्लास दा काम है। मगर सिख धर्म विच क्लर्जी दा कॉन्सेप्ट नहीं है। इत्थे एक आम सिख नूं हुक्म है गुरु ग्रंथ साहिब नूं पढ़ना, उसनूं समझना, उस ते विचार करना। इस विचारधारा ते चलदे होए एक ग्रुप हैगा कुछ आम सिखां दा, जो कि इकट्ठे होके गुरबाणी ते विचार करदे ने। और एक उन्होंने एक ऑर्गेनाइजेशन बनाई है जो कि किसी गुरु घर नाल जुड़ी हुई नहीं है, किसी पॉलिटिकल ऑर्गेनाइजेशन नाल जुड़ी हुई नहीं है, बल्कि आम सिख आम लाइफ तू चलते हुए कोई आईटी प्रोफेशनल्स, कोई डॉक्टर्स, कोई लॉयर्स, इन्होंने इकट्ठे होके एक ग्रुप बनाया है जिस दे विच बानी दा विचार करदे ने और बानी दे बारे च इन्फॉर्मेशन डिसेमिनेट करदे ने। अज असी स्वागत करते हैं सरदार रविंदर सिंह जी का, सरदार हरविंदर सिंह जी का। रविंदर जी, हरविंदर जी, तुहाडा बहुत बहुत स्वागत है। वाहिगुरु जी खालसा, वाहिगुरु जी की फतेह। हाँ जी, वाहिगुरु जी की फतेह। वाहिगुरु खालसा, वाहिगुरु जी की फतेह। रविंदर जी, असी गल कर रहे सीगे कि किवें ये जेड़ा तुहाडा ग्रुप हैगा जिसनूं तुसीं खोज गुरबानी कहिंदे हो, ये किवें आम सिखां दा, जो कि किसी संस्था दे नाल, किसी धार्मिक संस्था दे नाल जुड़े हुए नहीं हन, बल्कि आम सिख जिवें तुसीं एक कॉरपोरेट प्रोफेशनल रहे हो, हरविंदर जी एक आईटी प्रोफेशनल हन, सानू दसोगे इस ग्रुप दे बारे, इस ऑर्गनाइजेशन बारे जिसनूं तुसीं खोज गुरबानी कहिंदे हो, ते किन प्रिंसिपल्स नूं लै के और किन मोटिव्स नूं लै के तुसीं चले हो? जी, खोज गुरबाणी एक नॉन प्रॉफिट संस्था है जी, जिहड़ी असीं एस्टैबलिश कीती है इन द लास्ट ईयर। ते इस संस्था दा जो मिशन है जी, ओह ये है कि असीं, साडी दृष्टिकोण ये है कि कोई भी सिख किधरे भी होवे, जिस जगह विच होवे, वो अपनी हयाती विच कम से कम नहीं ते एक बारी जरूर गुरु ग्रंथ साहिब जी दी बाणी दा पाठ करे और उदा अध्ययन करे, मैंने उदी स्टडी करे जी। सो ये साडा मुढ़ला मिशन है। उदा मतलब सिर्फ यही है कि असी ये आस करने आ, चाहने आ कि हर सिख जो है ओ गुरु, गुरबाणी अते गुरमत नूं अपनी जिंदगी दा केंद्र बनाए सहज सहज। सो उस पिछे असी एक संस्था बनाई है, उदी भी एक थोड़ी जी उदा मुड भी है किस तरह ये बनी और किस तरह ये होंद विच आई। एक्चुअली ये मोडी जड़े ने वो हरविंदर सिंह ने जी, इन्हां ने ये काम शुरू कीता दरअसल काफी साल पहलों। ते ਉਹ ਕਰਦਿਆਂ ਕਰਾਉਂਦਿਆਂ ਇਹਨਾਂ ਦਾ ਮੇਲ ਜਿਹੜਾ ਮੇਰੇ ਨਾਲ ਹੋ ਗਿਆ ਟਾਕਰਾ, ਅਤੇ ਅਸੀਂ ਰੀਅਲਾਈਜ਼ ਕੀਤਾ ਕਿ ਸਾਡੇ ਦੋਵਾਂ ਦੀ ਜਿਹੜੀ ਸੋਚ ਸੀ ਉਹ ਮਿਲਦੀ ਜੁਲਦੀ ਸੀ ਜੀ। ਅਤੇ ਉੱਥੋਂ ਇਹ ਸਿਲਸਿਲਾ ਸ਼ੁਰੂ ਹੋਇਆ। ਹਰਵਿੰਦਰ ਸਿੰਘ ਤੁਹਾਨੂੰ ਥੋੜ੍ਹਾ ਜਿਹਾ ਡਿਟੇਲ 'ਚ ਦੱਸਣਗੇ ਕਿਸ ਤਰ੍ਹਾਂ ਇਹ ਗੱਲ ਚੱਲੀ ਜੀ। ਜੀ ਹਰਵਿੰਦਰ ਜੀ, ਅਸੀਂ ਜ਼ਰੂਰ ਜਾਣਨਾ ਚਾਹਾਂਗੇ ਕੀ ਸੋਚ ਸੀ ਇਸ ਆਰਗਨਾਈਜੇਸ਼ਨ ਦੇ ਪਿੱਛੇ। हाँ जी, आई थिंक जिवें दस्या रविंदर वीर जी ने कि असी लोकल लैवल ते देखिया सी, असी आप ही कर रहे सी बोस्टन एरिया विच, ते असी लोकल विचार करते सीगे मिलके सारे फैमिलीज। ते फिर महसूस होया कि सानू ना एक प्लेटफॉर्म चाहिदा हैगा जिथे असी नॉट ओनली जस्ट की लोकेशन बेस कि असी कित्थों भी कनैक्ट कर सकीए होर सिखां नाल, गुरसिखां नाल, ते विचार कर सकीए। ते फिर होया शुरू कि असी प्लेटफॉर्म बनाने आ जिदा असी नाम रखे खोज गुरबाणी। ते उदे विच सानू फिर शुरू होया कि असी उदे विच वीकली डिस्कशन करनी आने जी। ते फिर मेरे वीर जी हैगे ने हरप्रीत वीर जी, ते उन्होंने मैनू रविंद्र वीर जी दा मिलाया कि असी ये साढ़े नाल मॉडरेशन दी हेल्प कर सकते हैं।
ਤਾਂ ਗੱਲ ਹੋਈ ਕਿ ਇੱਕ ਤਾਂ ਪਲੈਟਫਾਰਮ ਬਣਾਵਾਂਗੇ, ਨਾਲ ਜਿਹੜੇ ਆਪਸ ਵਿੱਚ ਕਈ ਵਾਰੀ ਵਿਚਾਰ ਨਹੀਂ ਕਲੀਅਰ ਹੁੰਦੇ, ਕੋਈ ਕੁਐਸਚਨ ਹੁੰਦੇ ਨੇ, ਤਾਂ ਕਿ ਅਸੀਂ ਉਸ ਫੋਰਮ 'ਤੇ ਆ ਕੇ ਸਾਰੇ ਇੱਕ ਦੂਜੇ ਤੋਂ ਸਿੱਖ ਸਕਦੇ ਹਾਂ। ਅਤੇ ਇਸ ਤਰ੍ਹਾਂ ਫਿਰ ਸਿਲਸਿਲਾ ਸ਼ੁਰੂ ਹੋਇਆ ਅਤੇ ਹੁਣ ਅਸੀਂ ਆਲਮੋਸਟ 6 ਸਾਲ ਪੂਰੇ ਕੀਤੇ ਨੇ ਇਸ ਵਿਸਾਖੀ 'ਤੇ। ਅਤੇ ਆਈ ਥਿੰਕ ਕਿ ਹੁਣ ਆਪਾਂ ਅਗਲੇ ਸਟੈਪ ਵੱਲ ਚੱਲ ਰਹੇ ਹੈਗੇ ਹਾਂ ਜੀ। ਰਵਿੰਦਰ ਜੀ, ਇਹ ਇਹ ਗੱਲ ਸਮਝਣਾ ਬਹੁਤ ਜ਼ਰੂਰੀ ਹੈ ਕਿ ਆਮ ਤੌਰ 'ਤੇ ਇਹ ਗੱਲ ਕਿਹਾ ਜਾਂਦਾ ਹੈ ਕਿ ਬਈ ਜਿਹੜੇ ਹੁਣ ਇੱਥੇ ਬਾਹਰ ਦੇ ਵਿਦੇਸ਼ਾਂ ਦੇ ਬੱਚੇ ਨੇ, ਉਹਨਾਂ ਨੂੰ ਗੁਰੂ ਘਰਾਂ ਵਿੱਚ ਕੁਛ ਸਮਝ ਨਹੀਂ ਆਉਂਦਾ ਜਾਂ ਲੈਂਗੁਏਜ ਦੀ ਕਰਕੇ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਜੋ ਅਗਰ ਉਹ ਪਾਠ ਵੀ ਕਰਦੇ ਨੇ ਤਾਂ ਉਹਨਾਂ ਨੂੰ ਸਮਝ ਨਹੀਂ ਆਉਂਦਾ। ਬਟ ਮੇਰੇ ਖਿਆਲ ਵਿੱਚ ਇਹ ਕਹਿਣਾ ਠੀਕ ਨਹੀਂ, ਕਿਉਂਕਿ ਕਈ ਐਸੇ ਅਸੀਂ ਜਾਣਦੇ ਹਾਂ ਲੋਕ ਜੋ ਪੰਜਾਬੀ ਬੜੀ ਸੋਹਣੀ ਸਮਝਦੇ ਹਨ, ਲਿਖਦੇ ਹਨ, ਮਗਰ ਸ਼ਾਇਦ ਫਿਰ ਵੀ ਉਹਨਾਂ ਨੂੰ ਉਹ ਪਾਠ ਕਰਕੇ ਉਹ ਜੋ ਸੰਨਿਆ ਦੇਣ ਦੀ ਕੋਸ਼ਿਸ਼ ਹੋ ਰਹੀ ਹੈ ਉਹ ਸ਼ਾਇਦ ਪੂਰੀ ਤਰੀਕੇ ਨਾਲ ਸਮਝ ਨਹੀਂ ਆਉਂਦਾ। ਕਿਆ ਤੁਸੀਂ ਇਹ ਚੀਜ਼ ਫੀਲ ਕਰਦੇ ਹੋ? ਜੀ ਬਿਲਕੁਲ ਬਿਲਕੁਲ, ਐਕਚੁਅਲੀ ਇਹ ਸਾਡਾ ਦੋਵਾਂ ਦਾ ਨਿੱਜੀ ਤਜਰਬਾ ਵੀ ਹੈ ਜੀ, ਜਿਹੜਾ ਸਾਨੂੰ ਥੋੜਾ ਡਰਾਈਵ ਕਰ ਰਿਹਾ ਇਸ ਪਾਸੇ। ਜਿਸ ਤਰ੍ਹਾਂ ਕਿ ਹਰਵਿੰਦਰ ਨੇ ਕਿਹਾ ਕਿ ਸਾਨੂੰ ਹੁਣ 6 ਸਾਲ ਹੋ ਗਏ ਨੇ ਜੀ ਕਿ ਅਸੀਂ ਹਰ ਹਫ਼ਤੇ ਸਾਡਾ ਇਕੱਠ ਹੁੰਦਾ ਹੈ ਆਨਲਾਈਨ ਜੀ, ਔਰ ਅਸੀਂ ਉਹਦੇ ਵਿੱਚ ਕਈ ਬਾਣੀਆਂ ਦੀ ਜੋ ਹੈ ਡਿਸਕਸ਼ਨ ਕੀਤੀ ਹੈ। ਔਰ ਜਦੋਂ ਅਸੀਂ ਐਕਚੁਅਲੀ ਇਨਵਾਈਟ ਕੀਤਾ ਲੋਕਾਂ ਨੂੰ, ਕੁਛ ਕੁ ਸਾਡੇ ਗਾਈਡਲਾਈਨ ਸਨ, ਇੱਕ ਇਹ ਸੀ ਕਿ ਅਸੀਂ ਡਾਈਵਰਸ ਵਿਊ ਪੁਆਇੰਟਸ ਨੂੰ ਲਿਆਉਣਾ ਹੈ ਜੀ, ਜਿਨ੍ਹਾਂ ਦੇ ਨਾਲ ਸਾਡੀ ਆਪਣੀ ਤਾਲਮੇਲ ਭਾਵੇਂ ਨਾ ਬੈਠਦੀ ਹੋਵੇ। ਆਈਡੀਆ ਇਸ ਕਿ ਅਲੱਗ ਅਲੱਗ ਜਿਹੜੇ ਲੋਕਾਂ ਦੇ ਵਿਚਾਰ ਨੇ, ਵਿਚਾਰਧਾਰਾ ਹੈ, ਜਾਂ ਜਿਸ ਤਰ੍ਹਾਂ ਵੀ ਮਨੌਤ ਹੈ ਗੁਰਬਾਣੀ ਪ੍ਰਤੀ ਲੋਕਾਂ ਦੀ, ਅਸੀਂ ਉਹਨਾਂ ਨੂੰ ਲਿਆਈਏ ਤੇ ਸਾਡਾ ਆਪਸ ਵਿੱਚ ਡਾਇਲੋਗ ਹੋਵੇ ਤਾਂ ਕਿ ਸਾਨੂੰ ਸਾਰਿਆਂ ਨੂੰ ਉਹਦਾ ਫਾਇਦਾ ਹੋਵੇ। ਬਿਕੋਜ਼ ਡਾਇਲੋਗ ਦੇ ਨਾਲ ਹੀ ਤੁਹਾਡਾ ਮਨ ਜੋ ਹੈ ਉਹ ਖੁੱਲਦਾ ਹੈ, ਦਿਮਾਗ ਵੀ ਖੁੱਲਦਾ ਹੈ। ਪਰ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ ਕਿ ਅਸੀਂ ਇੱਕ ਚੀਜ਼ ਇਹ ਨੋਟਿਸ ਕੀਤੀ ਹੈ ਕਿ ਅਕਸਰ ਬਹੁਤਾ ਜ਼ੋਰ ਗੁਰਬਾਣੀ ਦੇ ਪਾਠ ਪਠਨ ਤੇ ਹੀ ਹੈ ਸਿਰਫ ਜੀ, ਕਿ ਵਿਚਾਰ ਦੇ ਉੱਤੇ ਇੰਨਾ ਜ਼ੋਰ ਨਹੀਂ ਹੈ। ਤੇ ਅਸੀਂ ਆਪ ਇਹ ਮਹਿਸੂਸ ਕੀਤਾ ਕਿ ਜਦੋਂ ਅਸੀਂ ਖੁਦ ਨਿੱਜੀ ਜੀਵਨ ਦੇ ਅੰਦਰ, ਰਵਿੰਦਰ ਨੇ ਵੀ ਤੇ ਮੈਂ ਵੀ, ਕਿ ਜਦੋਂ ਅਸੀਂ ਨਿੱਜੀ ਜੀਵਨ ਦੇ ਵਿੱਚ ਗੁਰਬਾਣੀ ਦੀ ਵਿਚਾਰ ਕਰਨੀ ਸ਼ੁਰੂ ਕੀਤੀ ਸ਼ਬਦ ਦਰ ਸ਼ਬਦ, ਤੇ ਅਸੀਂ ਮਹਿਸੂਸ ਕੀਤਾ ਕਿ ਜੋ ਕੁਛ ਵੀ ਸਾਨੂੰ ਪੜ੍ਹਾਇਆ ਗਿਆ ਸੀ ਦਰਅਸਲ ਗੁਰਬਾਣੀ ਵਿੱਚ ਸਾਨੂੰ ਕੇਂਦਰਿਤ ਨਹੀਂ ਸੀ ਕਰਦਾ। ਸੋ ਯੂ ਨੋ, ਸਾਨੂੰ ਸਾਡੇ ਗੁਰਦੁਆਰਿਆਂ ਨੇ ਜਾਂ ਈਵਨ ਸਾਡੇ ਮਾਸ਼ਰੇ ਨੇ ਜੋ ਚੱਲੀ ਆਈ ਰਵਾਇਤਨ ਗੱਲਾਂ ਸਨ, ਰਵਾਇਤੀ ਮਤਲਬ ਟਕਿਆ ਨੂਸੀ ਜੋ ਵਿਚਾਰ ਸੀ ਜੀ, ਕੋਈ ਅੱਗੇ ਚੱਲਦਾ ਆ ਰਿਹਾ। ਸੋ ਜਪਜੀ ਸਾਹਿਬ ਕਰ ਲਈ, ਗੁਰਦੁਆਰੇ ਹੋ ਆਏ, ਮੱਥਾ ਟੇਕ ਆਏ, ਫਿਰ ਬਾਕੀ ਸਾਰਾ ਦਿਨ ਜੋ ਮਰਜ਼ੀ ਇਹ ਕਰਦੇ ਫਿਰੋ। ਤੇ ਅਸੀਂ ਜਦੋਂ ਇੰਡੀਪੈਂਡੈਂਟਲੀ ਅਸੀਂ ਇਹ ਕਰ ਰਹੇ ਸਾਂ ਆਪਣੀ ਲਾਈਫ ਦੇ ਵਿੱਚ, ਤੇ ਅਸੀਂ ਰਿਅਲਾਈਜ਼ ਕੀਤਾ ਕਿ ਇਹਦੇ ਅੰਦਰ ਜੋ ਜੋ ਕੋਰ ਮੈਸੇਜ ਹੈ, ਜੋ ਇਹਦੇ ਅੰਦਰ ਇੱਕ ਟ੍ਰਾਂਸਫਾਰਮਿੰਗ ਕਪੈਸਿਟੀ ਹੈ ਜੀ, ਤੁਹਾਡੀ ਲਾਈਫ ਨੂੰ ਬਦਲਣ ਦੀ, ਜੋ ਬਦਲਾਅ ਲਿਆਉਣ ਦੀ, ਉਹਦੇ ਤੇ ਅਸੀਂ ਐਕਚੁਅਲੀ ਐਮਫਸਾਈਜ਼ ਨਹੀਂ ਕਰ ਰਹੇ ਉਸ ਚੀਜ਼ ਨੂੰ। ਇਸ ਕਰਕੇ ਲੋਕੀ ਕਈ ਵਾਰੀ ਡਿਸਅਪੋਇੰਟ ਵੀ ਹੋ ਜਾਂਦੇ ਨੇ, ਡਿਸਹਾਰਟਨ ਵੀ ਹੋ ਜਾਂਦੇ ਨੇ ਕਿ ਜੀ ਅਸੀਂ ਜਪਜੀ ਸਾਹਿਬ ਦੀ ਸਾਰੀ ਉਮਰ ਕਰਦੇ ਆਏ ਹਾਂ ਲੇਕਿਨ ਸਾਡੀ ਲਾਈਫ ਵਿੱਚ ਤੇ ਕੋਈ ਸਾਨੂੰ ਖਾਸ ਫਰਕ ਨਹੀਂ ਪਿਆ ਜੀ। ਸੋ ਇਹ ਵੀ ਇੱਕ ਥੋਟ ਪ੍ਰੋਸੈਸ ਸੀ। ਦੂਸਰਾ ਥੋਟ ਪ੍ਰੋਸੈਸ ਇਹ ਸੀ ਕਿ ਅਸੀਂ ਇਹ ਰਿਅਲਾਈਜ਼ ਕੀਤਾ ਕਿ ਕੋਈ ਐਸੀ ਇੱਕ ਜਗ੍ਹਾ ਨਹੀਂ ਹੈ ਜਿੱਥੇ ਕਿ ਸਾਨੂੰ ਰਿਸੋਰਸਿਸ, ਐਗਜ਼ਿਸਟਿੰਗ ਸਟੈਂਡਰਡਾਈਜ਼ਡ ਕਮੈਂਟਰੀਜ਼, ਭਾਵੇਂ ਉਹ ਡਿਫੀਸ਼ੀਐਂਟ ਹਨ ਜਾਂ ਨਹੀਂ ਨੇ, ਦੈਟ ਇਜ਼ ਅਨਦਰ ਮੈਟਰ ਆਲ ਟੁਗੇਦਰ, ਪਰ ਇਨ ਵਨ ਪਲੇਸ ਕੋਈ ਐਸੀ ਰਿਪੋਜ਼ਿਟਰੀ ਨਹੀਂ ਸੀ ਕਿ ਵੀ ਸਿੱਖ ਜਾ ਸਕੇ ਤੇ ਉੱਥੋਂ ਹੀ ਉਹ ਮਤਲਬ ਐਕਸੈਸ ਕਰ ਸਕੇ। ਹੁਣ ਤੀਸਰੀ ਗੱਲ ਇਹ ਸੀ ਕਿ ਵੀ ਆਰ ਐਟ ਅ ਪੁਆਇੰਟ ਕਿ ਜਿੱਥੇ ਸਾਡੇ ਕੋਲ ਟੈਕਨੋਲੋਜੀ ਅਵੇਲੇਬਲ ਹੈ ਜੀ, ਸਾਡੇ ਕੋਲ ਕੋਲੈਬੋਰੇਟਿਵ ਟੂਲਸ ਅਵੇਲੇਬਲ ਨੇ, ਐਂਡ ਹਰਿੰਦਰ ਇਜ਼ ਆਬਵੀਅਸਲੀ ਅ ਵੈਰੀ ਟੈਕਨੀਕਲ ਮੈਨ, ਤੇ ਹੀ ਕੁਡ ਸੀ ਦ ਪੋਸੀਬਿਲਿਟੀਜ਼ ਇਨ ਵੇਜ਼ ਦੈਟ ਆਈ ਕੁਡਨਟ ਪੋਸੀਬਲੀ ਸੀ। ਸੋ ਇਹਨਾਂ ਨੇ ਫਿਰ ਉਪਰਾਲਾ ਕੀਤਾ, ਬੜੀ ਮਿਹਨਤ ਕੀਤੀ ਆਲ ਬਾਈ ਹਿਮਸੈਲਫ, ਆਈ ਮੀਨ ਆਈ ਐਮ ਨੋਟ ਅ ਟੈਕਨੀਕਲ ਪਰਸਨ, ਕਿ ਇਹਨਾਂ ਨੇ ਫਿਰ ਖੋਜ ਗੁਰਬਾਣੀ ਦਾ ਆਨਲਾਈਨ ਪਲੈਟਫਾਰਮ ਤਿਆਰ ਕੀਤਾ ਜੀ।
and we'll talk about that later ਉਹਦੀਆਂ ਜਿਹੜੀਆਂ ਖੂਬੀਆਂ ਕੀ ਨੇ ਪਰ ਉਹਨਾਂ ਨੇ ਇੱਕ ਪਲੈਟਫਾਰਮ ਤਿਆਰ ਕਰ ਦਿੱਤਾ ਜਿਹਦੇ ਤੇ ਅਸੀਂ ਜਿਹੜੀਆਂ ਐਗਜ਼ਿਸਟਿੰਗ ਕਮੈਂਟਰੀਜ਼ ਨੇ ਜਾਂ ਐਗਜ਼ਿਸਟਿੰਗ ਡਿਕਸ਼ਨਰੀਜ਼ ਨੇ ਸਟੈਂਡਰਡਾਈਜ਼ ਮਤਲਬ ਟੀਕੇ ਨੇ ਕੀਰਤਨ ਹੈ ਔਰ ਕਈ ਕੁਝ ਕਿ ਮਤਲਬ ਇਹ ਇੱਕ ਸਿੱਖ ਆਵੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹ ਆਨਲਾਈਨ ਖੋਲ ਸਕਦਾ ਉੱਥੇ ਹੀ ਉਹਨੂੰ ਜਿਹੜੀ ਇਹ ਨਾਲ ਸੱਜੇ ਪਾਸੇ ਜਿਹੜੀ ਚੱਲਦੀ ਹੈ ਉਹਦੀ ਵਿਆਖਿਆ ਉਹਨੂੰ ਮਿਲ ਸਕਦੀ ਹੈ ਸੋ ਇਟਸ ਅ ਵਨ ਸਟਾਪ where you can access all the resources that any Sikh needs. So ਅਸੀਂ ਕਿਹਾ ਸਾਨੂੰ ਇਸ ਚੀਜ਼ ਦੀ ਲੋੜ ਸੀ ਜ਼ਾਹਿਰ ਹੈ ਸਾਡੇ ਵਰਗੇ ਹੋਰ ਵੀ ਬੜੇ ਹੋਣਗੇ ਜੀ ਜੀ ਜਿਨ੍ਹਾਂ ਨੂੰ ਇਹ ਨੀਡ ਮਹਿਸੂਸ ਹੁੰਦੀ ਹੋਏਗੀ ਤੇ ਕਿਉਂ ਨਾ ਅਸੀਂ ਸੋ 6 ਸਾਲਾਂ ਦੇ ਦੌਰਾਨ ਅਸੀਂ ਜਦੋਂ ਆਨਲਾਈਨ ਇਹ ਵੀਕਲੀ ਡਾਇਲੋਗ ਕਰਦੇ ਸਾਂ ਤੇ ਅਸੀਂ ਜਪ ਬਾਣੀ ਦਾ ਡਾਇਲੋਗ ਦੀ ਪੂਰੀ ਕੀਤੀ ਸੋਲਾ ਕੀਤਾ ਆਨੰਦ ਸਾਹਿਬ ਕੀਤਾ ਆਸਾ ਕੀ ਵਾਰ ਕੀਤੀ ਫਿਰ ਅਸੀਂ ਜਿਹੜੇ ਕੁਛ ਡੋਮੀਨੈਂਟ ਥੀਮਸ ਨੇ ਫੰਡਾਮੈਂਟਲ ਥੀਮਸ ਨੇ ਜਿਸ ਤਰ੍ਹਾਂ ਮਨ ਹੁਕਮ ਸ਼ਬਦ ਇਹਨਾਂ ਸਾਰਿਆਂ ਤੇ ਅਸੀਂ ਕੀਤਾ ਸੋ 6 ਸਾਲ ਅਸੀਂ ਕਰਦੇ ਆ ਰਹੇ ਹਾਂ ਪਰ ਉਸ ਦੌਰਾਨ ਸਾਨੂੰ ਇਹ ਮਹਿਸੂਸ ਹੋਇਆ ਕਿ ਕਿਉਂ ਨਾ ਜੋ ਅਸੀਂ ਕਰ ਰਹੇ ਹਾਂ ਇਹਨੂੰ ਜਿਹੜੀ ਸਾਡੀ ਲਾਰਜਰ ਕਮਿਊਨਿਟੀ ਹੈ ਜੋ ਸਵਾਦ ਸਾਨੂੰ ਆ ਰਿਹਾ ਜੋ ਆਨੰਦ ਸਾਡੇ ਵਿੱਚ ਬਣ ਰਿਹਾ ਕਿਉਂਕਿ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਹਰਵਿੰਦਰ ਵਿਲ ਟੈਸਟੀਫਾਈ ਟੂ ਇਟ ਆਈ ਵਿਲ ਟੈਸਟੀਫਾਈ ਟੂ ਇਟ ਕਿ ਸਾਡੀ ਜ਼ਿੰਦਗੀ ਦੇ ਅੰਦਰ ਜੋ ਤਬਦੀਲੀ ਆਈ ਹੈ ਇਹ ਕਰਨ ਦੇ ਨਾਲ ਸਾਨੂੰ ਇਹ ਹੋਇਆ ਕਿ ਵੀ ਇਹ ਅਸੀਂ ਦੂਸਰਿਆਂ ਨਾਲ ਵੀ ਸ਼ੇਅਰ ਕਰੀਏ ਸੋ ਥੀਸ ਆਰ ਸਮ ਆਫ ਦ ਰੀਜ਼ਨਸ ਦੈਟ ਅਸੀਂ ਇਸ ਬਾਰੇ ਗੱਲ ਜਾਰੀ ਰੱਖਾਂਗੇ ਇੱਕ ਛੋਟੀ ਜੀ ਬ੍ਰੇਕ ਦੇ ਬਾਅਦ ਤੁਸੀਂ ਵੇਖਦੇ ਰਹੋ ਦ ਵੇ ਫਾਰਵਰਡ ਦ ਵੇ ਫਾਰਵਰਡ ਵਿੱਚ ਤੁਹਾਡਾ ਫਿਰ ਤੋਂ ਸਵਾਗਤ ਹੈ ਮੈਂ ਤੁਹਾਡਾ ਹੋਸਟ ਹਰਜੋਤ ਸਿੰਘ ਅੱਜ ਅਸੀਂ ਗੱਲ ਕਰ ਰਹੇ ਹਾਂ ਇੱਕ ਐਸੀ ਸੰਸਥਾ ਦੀ ਜਿਹੜੀ ਸਾਨੂੰ ਗੁਰਬਾਣੀ ਨਾਲ ਜੋੜਦੀ ਹੈ ਜਿਨ੍ਹਾਂ ਨੇ ਇੱਕ ਗਲੋਬਲ ਪਲੈਟਫਾਰਮ ਬਣਾਇਆ ਹੈ ਇੰਟਰਨੈਟ 'ਤੇ ਜਿਸ ਦੇ ਵਿੱਚ ਸਾਰੇ ਆ ਕੇ ਗੁਰਬਾਣੀ ਸੁਣ ਸਕਦੇ ਹਨ ਪੜ੍ਹ ਸਕਦੇ ਹਨ ਆਪਣੇ ਵਿਚਾਰ ਸਾਂਝੇ ਕਰ ਸਕਦੇ ਹਨ ਔਰ ਵਿਚਾਰ ਜਿਹੜੇ ਨੇ ਉਹ ਲੈ ਸਕਦੇ ਹਨ ਰਵਿੰਦਰ ਜੀ ਹਰਵਿੰਦਰ ਜੀ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਤੁਸੀਂ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕਰ ਰਹੇ ਹੋ ਸ਼ਬਦ ਅੱਡੇ ਸਾਨੂੰ ਦੱਸੋਗੇ ਇਸ ਪ੍ਰੋਗਰਾਮ ਦੇ ਬਾਰੇ 'ਚ ਜੀ ਜੀ ਜਿਵੇਂ ਕਿ ਅਸੀਂ ਗੱਲ ਕਰ ਰਹੇ ਸਾਂ ਜੀ ਕਿ ਇਨ ਦ ਸਪਿਰਿਟ ਆਫ ਸ਼ੇਅਰਿੰਗ ਜੀ ਪਾਣੀ ਅਸੀਂ ਪਲੈਟਫਾਰਮ ਬਣਾ ਚੁੱਕੇ ਸਾਂ ਤੇ ਸਾਨੂੰ ਕੁਛ ਕੁਛ ਚੀਜ਼ਾਂ ਦੀਆਂ ਲੋੜ ਮਹਿਸੂਸ ਹੁੰਦੀ ਸੀ ਔਰ ਮੈਂ ਉਹਦੇ ਬਾਰੇ ਵੈਰੀ ਕੁਇਕਲੀ ਦੱਸ ਦਿਆਂ ਤੁਹਾਨੂੰ ਕਿ ਜਦੋਂ ਅਸੀਂ ਰਿਫਲੈਕਟ ਕਰਦੇ ਹਾਂ ਨਾ ਆਪਣੀ ਜੋ ਸਾਡੀ ਸਿੱਖ ਕਮਿਊਨਿਟੀ ਹੈ ਉਹਦੀਆਂ ਜੋ ਮਤਲਬ ਇਸ਼ੂਜ਼ ਨੇ ਉਹਦੇ ਨਾਲ ਤਾਂ ਅਸੀਂ ਸਾਰੇ ਵਾਕਫ ਹਾਂ ਪਰ ਮੈਂ ਦੋ ਤਿੰਨ ਗੱਲਾਂ 'ਤੇ ਮਤਲਬ ਥੋੜ੍ਹਾ ਜਿਹਾ ਐਮਫਸਾਈਜ਼ ਕਰਾਂ ਕਿ ਸ਼ਬਦ ਡੇ ਹੋਂਦ 'ਚ ਕਿਉਂ ਆਇਆ ਜੀ ਇੱਕ ਤਾਂ ਐਸਾ ਹੈ ਕਿ ਇਹ ਸਾਡਾ ਮੰਨਣਾ ਹੈ ਕਿ ਸਿੱਖੀ 'ਚ ਇੱਕ ਕੌਨਸੈਪਟ ਹੈਗਾ ਗੁਰੂ ਚੇਲਾ ਟ੍ਰੈਡੀਸ਼ਨ ਇਹਦਾ ਮਤਲਬ ਇਹ ਹੈ ਕਿ ਐਵਰੀ ਜਨਰੇਸ਼ਨ ਹਰ ਸਿੱਖ ਹਰ ਚੇਲੇ ਨੇ ਜਿਹੜਾ ਗੁਰੂ ਵਰਗਾ ਬਣਨਾ ਹੈ ਠੀਕ ਹੈ ਸੋ ਵੀ ਹੈਵ ਟੂ ਕੀਪ ਦੈਟ ਐਟ ਦ ਬੈਕ ਆਫ ਆਰ ਮਾਈਂਡ ਕਿ ਬਈ ਅਸੀਂ ਜਿਸ ਤਰ੍ਹਾਂ ਸਾਨੂੰ ਗੁਰੂ ਨੇ ਦੱਸਿਆ ਉਂਝ ਦਾ ਅਸੀਂ ਬਣਨਾ ਹੈ ਤੇ ਦੂਸਰੀ ਗੱਲ ਇਹ ਸੀ ਕਿ ਜੋ ਅੱਜ ਸਾਡੀ ਸਥਿਤੀ ਹੈ ਸਿੱਖਾਂ ਦੀ ਵੀ ਆਰ ਲੂਜ਼ਿੰਗ ਅ ਗ੍ਰਿਪ ਔਨ ਆਰ ਲੈਂਗੁਏਜ ਪੰਜਾਬੀ ਵੈਰੀ ਕੁਇਕਲੀ ਅਸੀਂ ਪਹਿਲਾਂ ਗੱਲ ਕਰ ਚੁੱਕੇ ਹਾਂ ਕਿ ਸਾਡਾ ਜੋ ਗੁਰਬਾਣੀ ਦੇ ਨਾਲ ਨਾਤਾ ਹੈ ਉਹ ਵੀ ਥੋੜ੍ਹਾ ਡਿਸਟੋਰਟਡ ਹੈਗਾ ਜੀ ਤੇ ਸਾਡੇ ਅਸੈਂਸ਼ਲੀ ਥੋੜ੍ਹੀ ਜਿਹੀ ਜੋ ਹੈ ਮਾਈਂਡਸ ਨੇ ਜਿਹੜੇ ਸਾਡੇ ਅਸੀਂ ਭਾਵੇਂ ਫਿਜ਼ੀਕਲੀ ਆਜ਼ਾਦ ਹਾਂ ਪਰ ਅਸੀਂ ਮੈਂਟਲੀ ਅਜੇ ਵੀ ਥੋੜ੍ਹੇ ਕੋਲੋਨਾਈਜ਼ਡ ਆ ਵੈਸਟਰਨ ਕਲਚਰ ਤੋਂ ਤੇ ਥੋੜ੍ਹੀ ਉਹ ਕੋਲੋਨਾਈਜ਼ੇਸ਼ਨ ਹੈ ਉਹ ਪ੍ਰਭਾਵਿਤ ਉਹ ਪ੍ਰਭਾਵ ਪਾਉਂਦੀ ਹੈ ਸਾਡੀ ਗੁਰਬਾਣੀ ਦੀ ਇੰਟਰਪ੍ਰੀਟੇਸ਼ਨ ਤੇ ਰਵਿੰਦਰ ਜੀ ਇੱਕ ਗੱਲ ਕਈ ਵਾਰ ਕਹੀ ਜਾਂਦੀ ਹੈ ਕਿ ਜਿਵੇਂ ਅਸੀਂ ਆਪਣੇ ਗੁਰਬਾਣੀ ਨੂੰ ਆਪਣੇ ਗ੍ਰੰਥ ਨੂੰ ਵੀ ਇੰਟਰਪ੍ਰੀਟ ਕਰਦੇ ਹਾਂ ਸਮਝਦੇ ਹਾਂ ਉਹ ਅਸੀਂ ਇੱਕ ਵੈਸਟਰਨ ਮਾਈਂਡਸੈਟ ਦੇ ਨਾਲ ਜਾਂ ਉਹਨਾਂ ਦੀ ਦਿੱਤੀ ਗਈ ਇੰਟਰਪ੍ਰੀਟੇਸ਼ਨ ਦੇ ਥਰੂ ਕਰਦੇ ਹਾਂ ਕਿਆ ਕਿਆ ਇਹ ਗੱਲ ਜਾਇਜ਼ ਹੈ ਕਹਿਣਾ ਬਿਲਕੁਲ ਜਾਇਜ਼ ਹੈ ਜੀ ਸਿਰਫ ਗੁਰਬਾਣੀ ਨੂੰ ਹੀ ਨਹੀਂ ਜੀ ਨਾਟ ਜਸਟ ਗੁਰਬਾਣੀ ਦੇਖੋ ਗੱਲ ਇਹ ਹੈ ਕਿ
ਅਸੀਂ ਤੁਸੀਂ ਜਿਹੜੀ ਗੱਲ ਵੀ ਕਰ ਰਹੇ ਨਾ ਆਪਸ ਵਿੱਚ ਵੀ, ਦ ਪੁਆਇੰਟ ਇਜ਼ ਦਿਸ ਜੀ ਕਿ ਸਾਡੇ ਸਾਰਿਆਂ ਦਾ ਜਿਹੜਾ ਮੈਂਟਲ ਸਟਰਕਚਰਸ ਨੇ ਜੋ ਸਾਡੇ ਜਿਹੜੇ ਪਿਲਰਸ ਹਨ ਸਾਡੇ ਮੈਂਟਲ ਸਟਰਕਚਰਸ ਦੇ, ਜਿਹਦੇ ਨਾਲ ਸਾਡੀ ਆਮ ਗੁਫ਼ਤਗੂ ਹੁੰਦੀ ਹੈ, ਸਾਡੀ ਜਿਹੜੀ ਐਜੂਕੇਸ਼ਨ ਹੈ, ਜਿਹੜੀ ਸਾਡੀ ਟ੍ਰੇਨਿੰਗ ਹੈ, ਦੈਟ ਇਜ਼ ਆਲ ਵੈਸਟਰਨ ਜੀ. ਸੋ ਵੈਦਰ ਵੀ ਨੋ ਇਟ ਔਰ ਨਾਟ, ਅਸੀਂ ਐਕਚੁਲੀ ਇੱਕ ਵੈਸਟਰਨ ਫਰੇਮਵਰਕ ਤੋਂ ਇੱਕ ਦੂਸਰੇ ਨਾਲ ਡੀਲ ਕਰਦੇ ਹਾਂ. ਠੀਕ ਹੈ ਜੀ. ਸੋ ਦੈਟ ਇਜ਼ ਦ ਵੇ ਦ ਵਰਲਡ ਇਜ਼ ਰਾਈਟ ਨਾਓ, ਦੈਟ ਇਜ਼ ਹਾਊ ਵੀ ਲੁੱਕ ਐਟ ਦ ਵਰਲਡ ਜੀ. ਸੋ ਗੱਲ ਇਹ ਹੈ ਕਿ ਗੁਰਬਾਣੀ ਨੂੰ ਜਿਸ ਤਰ੍ਹਾਂ ਅੱਜ ਦੇਖਿਆ ਜਾ ਰਿਹਾ ਹੈ, ਵੀ ਕੈਨ ਟ੍ਰੇਸ ਇਟ ਬੈਕ ਟੂ ਦ ਸਿੰਘ ਸਭਾ ਮੂਵਮੈਂਟ. ਅੱਛਾ ਜੀ. ਹਾਂਜੀ, ਬਿਕੋਜ਼ ਮਤਲਬ ਅਗਰ ਅਸੀਂ ਮਾਈਲ ਸਟੋਨਸ ਦੇਖਣੇ ਹੋਣ, ਵੀ ਕਾਂਟ ਟਾਕ ਅਬਾਊਟ ਹਿਸਟਰੀ ਇਨ ਟੂ ਮਚ ਡੀਟੇਲ, ਬਟ ਇਫ ਵੀ ਵਰ ਟੂ ਲੁੱਕ ਐਟ ਅ ਮਾਈਲ ਸਟੋਨ, ਦੀ ਕਰੰਟ ਸਿੱਖੀ ਦੈਟ ਇਜ਼ ਬੀਂਗ ਟੋਟ ਅੰਡਰਸਟੂਡ, ਇਹ ਬੇਸਿਕਲੀ ਸਿੰਘ ਸਭਾ ਮੂਵਮੈਂਟ ਦੇ ਆਲੇ ਦੁਆਲੇ ਹੋਈ. ਹੁਣ ਕਿਉਂ ਹੋਈ? ਠੀਕ ਹੈ, ਬਿਕੋਜ਼ ਦੇ ਵਰ ਰਿਐਕਟਿੰਗ ਟੂ ਕਲੋਨੀਅਲ ਰੂਲ. ਠੀਕ ਹੈ ਜੀ, ਇਹ ਉਹਨਾਂ ਦਾ ਰਿਐਕਸ਼ਨ ਸੀ ਟੂ ਕਲੋਨੀਅਲ ਰੂਲ, ਕਿ ਉਹਨਾਂ ਨੇ ਗੁਰਬਾਣੀ ਨੂੰ, ਗੁਰਮਤ ਨੂੰ ਆਪਣੇ ਤਰੀਕੇ ਦੇ ਵਿੱਚ ਟਰਾਂਸਲੇਟ ਕੀਤਾ. ਬਿਕੋਜ਼ ਵੀ ਆਰ ਆਲਵੇਸ ਟਰਾਂਸਲੇਟਿੰਗ, ਜਦੋਂ ਅਸੀਂ ਦੁਨੀਆ ਦੇ ਵਿੱਚ ਵਿਚਰਦੇ ਵੀ ਹਾਂ, ਦੇਰ ਇਜ਼ ਸਮ ਟਰਾਂਸਲੇਸ਼ਨ ਗੋਇੰਗ ਔਨ, ਰਾਈਟ? ਆਈ ਮੀਨ ਵੀ ਆਰ ਟਰਾਈਂਗ ਟੂ ਅੰਡਰਸਟੈਂਡ ਥਿੰਗਸ ਅਰਾਊਂਡ ਅਸ. ਸੋ ਬਟ ਦ ਪੁਆਇੰਟ ਇਜ਼ ਦਿਸ, ਕਿ ਉਸ ਗੱਲ ਨੂੰ ਹੁਣ 100 ਸਾਲ ਹੋ ਗਏ ਜੀ. ਠੀਕ ਹੈ ਜੀ, ਉਹੋ ਜੀ ਡੋਮੀਨੈਂਟ ਇੰਟਰਪ੍ਰੀਟੇਸ਼ਨ ਨੂੰ, ਨੰਬਰ 1. ਦੂਸਰੀ ਗੱਲ, ਸਿੱਖ ਜੋ ਹਨ ਉਹ ਹੁਣ ਇੱਕ ਗਲੋਬਲ ਕਮਿਊਨਿਟੀ ਨੇ ਜੀ. ਜਿੱਥੇ ਵੀ ਤੁਸੀਂ ਜਾਓਗੇ ਤੁਹਾਨੂੰ ਸਿੱਖ ਜਿਹੜੇ ਨੇ ਮਿਲ ਜਾਣਗੇ ਇਸ ਵੇਲੇ. ਦਿਸ ਇਜ਼ ਅ ਵੈਰੀ ਯੂਨੀਕ ਸਿਚੁਏਸ਼ਨ. ਬਟ ਉਹਦੇ ਨਾਲ ਨਾਲ ਕੀ ਹੈ ਕਿ ਦੇ ਆਰ ਅ ਮਾਈਨੋਰਿਟੀ ਵੇਅਰ ਐਵਰ ਦੇ ਆ ਜੀ. ਉਹਦਾ ਨਤੀਜਾ ਕੀ ਹੈ ਕਿ ਅਸੀਂ ਜਿੱਥੇ ਵੀ ਹਾਂ, ਚਾਹੇ ਉਹ ਇੰਡੀਆ ਵੀ ਹੈ, ਚਾਹੇ ਉਹ ਅਮਰੀਕਾ ਹੈ, ਚਾਹੇ ਯੂਕੇ ਹੈ, ਆਸਟ੍ਰੇਲੀਆ ਹੈ, ਅਸੀਂ ਜਿਹੜਾ ਪਾਵਰ ਸਟਰਕਚਰ ਹੈ, ਪੋਲੀਟੀਕਲ ਪਾਵਰ ਸਟਰਕਚਰ, ਇਕਨੋਮਿਕ ਸਟਰਕਚਰ, ਅਸੀਂ ਇਹਦੇ ਐਜਸ ਦੇ ਉੱਤੇ ਘੁੰਮ ਰਹੇ ਹਾਂ ਜੀ. ਅਸੀਂ ਇਹਦੇ ਤੇ ਪ੍ਰਭਾਵ ਪਾਉਣ ਵਾਸਤੇ ਸਾਡੇ ਕੋਲ ਇੰਨੀ ਆਵਾਜ਼ ਨਹੀਂ ਹੈ ਇਸ ਵੇਲੇ. ਦੈਟ ਇਜ਼ ਅ ਫੈਕਟ. ਵੀ ਆਰ ਸਟਿਲ ਸਟਰਗਲਿੰਗ ਟੂ ਇਨਫਲੂਐਂਸ, ਵੀ ਆਰ ਸਟਿਲ ਲਿਵਿੰਗ ਔਨ ਦ ਐਜਸ ਆਫ ਦੀਸ ਪਾਵਰ ਸਟਰਕਚਰਸ ਐਜ਼ ਅ ਕਮਿਊਨਿਟੀ ਜੀ. ਸੋ ਅ ਲੋਟ ਆਫ ਦੀਸ ਥਿੰਗਸ ਵਰ ਪਲੇਇੰਗ ਥਰੂ ਆਰ ਮਾਈਂਡਸ ਵੈਨ ਵੀ ਵਰ ਥਿੰਕਿੰਗ ਅਬਾਊਟ ਅ ਸ਼ਬਦ ਅ ਡੇ ਜੀ. ਸੋ ਅ ਸ਼ਬਦ ਅ ਡੇ ਤੋਂ ਅਸੀਂ ਬੇਸਿਕਲੀ ਤਿੰਨ ਆਊਟਕਮਸ, ਵੀ ਵਾਂਟਡ 3 ਆਊਟਕਮਸ ਫਰੋਮ ਅ ਸ਼ਬਦ ਡੇ ਜੀ. 1 ਵਾਸ ਕਿ ਅਗਰ ਅਸੀਂ ਇਹ ਸ਼ਬਦ ਡੇ ਦੇ ਰਾਹੀਂ ਇੱਕ ਗਲੋਬਲ ਸੰਗਤ ਬਣਾ ਸਕਾਂਗੇ ਜੀ, ਵੀ ਡੋਂਟ ਨੋ ਜੋ ਬਾਬਾ ਚਾਹੇ, ਰਾਈਟ? ਅਗਰ ਇਹ ਗਲੋਬਲ ਸੰਗਤ ਬਣਦੀ ਹੈ ਜਿੱਥੇ ਕਿ ਸਾਰੀ ਦੁਨੀਆ ਵਿੱਚ ਸਿੱਖ ਬੈਠੇ ਹੋਏ ਉਹ ਸਹਿਜ ਪਾਠ ਇਕੱਠਾ ਕਰ ਰਹੇ ਨੇ ਜੀ, ਸ਼ਬਦ ਨੂੰ ਆਪਣੇ ਘਰਾਂ ਚ ਲਿਆ ਰਹੇ ਨੇ 15-20 ਮਿੰਟ ਲਾ ਕੇ ਰੋਜ਼ ਦੇ ਜੀ, ਤੇ ਸਮਾਂ ਪਾ ਕੇ ਇਟ ਇਜ਼ ਆਰ ਹੋਪ, ਸਾਡੀ ਇਹ ਆਸ ਹੈ ਕਿ ਇਹ ਜਿਹੜੀ ਇਕੱਠ ਹੋਏਗੀ ਸੰਗਤੀ ਰੂਪ ਦੇ ਵਿੱਚ, ਇਹਦੇ ਵਿੱਚੋਂ ਬਹੁਤ ਸਾਰੀਆਂ ਸਿਨਰਜੀਜ਼ ਨਿਕਲ ਸਕਦੀਆਂ ਨੇ ਜੀ. ਐਂਡ ਦ ਵੇ ਦੈਟ ਹਰਵਿੰਦਰ ਐਂਡ ਆਈ ਸੀ ਇਟ ਇਨ ਆਰ ਓਨ ਮਾਈਂਡਸ ਇਜ਼ ਕਿ ਇਵੈਂਚੁਅਲੀ ਵੀ ਵਿਲ ਕ੍ਰੀਏਟ ਅ ਗਲੋਬਲ ਕਮਿਊਨਿਟੀ ਦੈਟ ਹੈਜ਼ ਕਮ ਟੂਗੈਦਰ ਐਂਡ ਡਿਸਕਵਰਡ ਇਟਸ ਵੋਇਸ, ਸੋ ਦੈਟ ਇਟ ਕੈਨ ਦੈਨ ਨੋਟ ਓਨਲੀ ਐਡਰੈਸ ਇਟਸ ਲੋਕਲ ਪ੍ਰੋਬਲਮਸ ਜਿੱਥੇ ਵੀ ਨੇ ਉਹ, ਬਟ ਆਲਸੋ ਬਿਗਿਨ ਟੂ ਸ਼ੇਪ ਦ ਵੇ ਥਿੰਗਸ ਆਰ ਇਨ ਦ ਵਰਲਡ. ਵੀ ਕੈਨ ਬਿਕਮ ਐਨ ਇਨਫਲੂਐਂਸਿੰਗ ਵੋਇਸ ਇਨ ਦ ਵਰਲਡ. ਸੋ ਦੈਟ ਇਜ਼ ਜੀ ਸਮਥਿੰਗ ਵੀ ਆਰ ਥਿੰਕਿੰਗ ਅਬਾਊਟ. ਔਰ ਇਸ ਕਮਿਊਨਿਟੀ ਨੂੰ, ਇੱਕ ਗਲੋਬਲ ਕਮਿਊਨਿਟੀ ਨੂੰ ਜਿਹੜਾ ਇੱਕ ਗਲੂ ਹੈ ਉਸਨੂੰ ਇਕੱਠੇ ਕਰਨ ਵਾਸਤੇ, ਐਂਡ ਫੋਰ ਦਿਸ ਕਮਿਊਨਿਟੀ ਟੂ ਬੀ ਵਨ ਕਮਿਊਨਿਟੀ, ਆਈ ਥਿੰਕ ਗੁਰੂ ਗ੍ਰੰਥ ਸਾਹਿਬ, ਗੁਰਬਾਣੀ ਹੈਜ਼ ਦਾ ਸੈਂਟਰਲ ਪਲੇਸ. ਦੈਟ ਪਲੇਸ ਕੈਨ ਨਾਟ ਬੀ ਰਿਪਲੇਸ. ਇਜ਼ ਦੈਟ ਰਾਈਟ? ਯੈਸ, ਬਿਕੋਜ਼ ਯੂ ਸੀ ਦੈਟ ਇਜ਼ ਵਾਈ ਵੀ ਡਿਡ ਅ ਸ਼ਬਦ ਡੇ, ਬਿਕੋਜ਼ ਤੁਸੀਂ ਕੋਈ ਵੀ ਦੇਖੋ ਸਾਡੀ ਕਮਿਊਨਿਟੀ ਆਪਸ ਵਿੱਚ ਹੱਥੋਂ ਪਾਈ ਪਈ ਹੁੰਦੀ ਹੈ ਔਨ ਅ ਲੋਟ ਆਫ ਇਸ਼ੂਸ ਜੀ, ਰਾਈਟ? ਦੈਟ ਵੀ ਡੋਨਟ ਈਵਨ ਨੀਡ ਟੂ ਗੋ ਇਨਟੂ. ਬਟ ਇੱਕ ਗੱਲ ਪੱਕੀ ਹੈ ਕਿ ਵੈਨ ਇਟ ਕਮਸ ਟੂ ਦ ਗੁਰੂ ਗ੍ਰੰਥ ਸਾਹਿਬ, ਵੀ ਕੈਨ ਰੈਲੀ ਅਰਾਊਂਡ ਇਟ ਜੀ. ਵੀ ਆਰ ਆਲ ਆਫ ਵਨ ਮਾਈਂਡ ਕਿ ਇਹ ਸਾਡਾ ਗੁਰੂ ਹੈ. ਠੀਕ ਹੈ, ਸੋ ਵੀ ਫੈਲਟ ਕਿ ਅਗਰ ਅਸੀਂ ਆਪਣੇ ਗੁਰੂ ਨੂੰ ਮਰਕਜ਼ ਬਣਾ ਲਈਏ ਜੀ, ਤੇ ਸਹਿਜੇ ਇਹ ਸਾਡਾ. ਸੋ ਗਲੋਬਲ ਇਨਫਲੂਐਂਸਿੰਗ ਦੀ ਇੱਕ ਗੱਲ ਹੈ, ਸੰਗਤ ਬਣਾਉਣ ਦੀ. ਦੂਸਰੀ ਸਾਨੂੰ ਸੀ, ਦੂਸਰਾ ਆਊਟਕਮ ਉਹ ਅਸੀਂ ਬੜੀ, ਮੈਂ ਤੁਹਾਨੂੰ ਚੇਤੀ ਦੱਸਦਿਆਂ ਕਿ ਅਸੀਂ ਚਾਹੁੰਦੇ ਸਾਂ ਕਿ ਇਹਦੇ ਵਿੱਚੋਂ ਇੱਕ
कल आउन वाली ग्लोबल लीडरशिप पैदा होवे जी, तो वन ऑफ द थिंग्स वी आर आस्किंग पीपल टू डू इज कि अगर तुसी पेरेंट्स हो और तुहाडे प्री टीनएजर चिल्ड्रन हैगे ने जी, प्लीज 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 तुसी इस प्रोग्राम दे विच शामिल होवो और 10-15 मिनट वास्ते अपने बच्चे दे जीवन दे विच गुरमत जो है, गुरबाणी जो है लेके आओ ऑन अ कंसिस्टेंट बेसिस। ये नहीं कि संडे नूं स्कूल गए ते उत्थे थोड़ा बहुत पढ़ पढ़ के आ गए, नहीं, रोजाना उन्हां दी ये हैबिट बनाओ। सो तुसी इमेजिन करो हरजोत सिंह जी कि अगर एक बच्चा 8 साल दा 10 साल दा है और 15 मिनट रोज ओदे पेरेंट्स ओनू ओदे होमवर्क तो बाद, लेट्स से शामी बच्चे होमवर्क करदे ने और आजकल करदे भी इलेक्ट्रॉनिक डिवाइसेस दे उत्ते ने, अगर पेरेंट्स ओना नू 15-10 मिनट ए इनकॉर्पोरेट कर देन, जदों बच्चा 18 साल दा होएगा, ये क्योंकि शब्द डे करांगे भी इवॉल्व होएगा, अगर सिर्फ शब्द डे ही करिए ते ये 10-12 साल दी गल है, बच्चा 18 साल का होएगा, 20 साल का होएगा, कॉलेज जाने तैयार होएगा, उदी नाल नाल ये डिवेलपमेंट होएगी, ये ते बाणी ते उदे अंदर रची होएगी। सो यू कैन इमेजिन अगर साढ़े 50-60 भी बच्चे ये जे हो जान, दे कैन चेंज द वर्ल्ड एक्सपोनेंशियली। जी हरविंदर जी, मैं अगेन इस चीज़ नूं एम्फसाइज करता होया उन लेट्स से एक कम्यूनिटी है जिवें कि जूइश कम्यूनिटी है, वो एक एथनो रिलीजियस कम्यूनिटी है। अगर कोई जूइश बंदा अथीस्ट भी होए बट वो एक एथनीसिटी नूं बिलोंग करता है जिसनों जूइश कहिंदे ने। सिखां दी ऐसी कोई एथनीसिटी नहीं है, तुसी एक धार्मिक कम्यूनिटी हो और वो अगर कम्यूनिटी क्रिएट होंदी है तो उस धर्म की जिहड़ी सेंट्रल एंटिटी है जिहड़ा गुरु ग्रंथ है उसके अराउंड बनता है। किन्नी इंपोर्टेंस देखते हो तुसी उस गुरु ग्रंथ नाल जुड़न दी, उसके मैसेज नूं समझन दी? एक गल तुहाडे तों दोबारा जानना चाहांगे। हाँ जी, आई थिंक कि जिवें दस्या रविंदर वीर जी ने, जो साडा सेंट्रल फोकस हैगा जी वो हैगा कि जो गुरबाणी है वो सब तो इंपॉर्टेंट लाइफ का हिस्सा बन जाए, क्योंकि जो लाइफ है साडी वो उदे आले दुआले बाकी सारे काम चलनगे, अपने बिजनेस, ऑफिस, घर दे काम, लेकिन जो लाइफ सेंटर्ड अराउंड है ना वो गुरबाणी होए। ताकि अगर सारे ही ग्लोबल लेवल ते असे सिख मिल के अगर दिन ते 8-10 मिनट लगाइए, ज्यादा नहीं सोच रहे कि तैयार असी शब्द दा डे कह रहे हैं, क्योंकि असे देखदे हैगे हां कि लोकी सारे किन्ने बिजी ने कमा काजा विच, इस मुल्क विच, इंडिया विच भी सारे, लेकिन 8-10 मिनट अगर दिन ते कढ़ लैंदे ने ते अज तो 2-3 साल बाद असीं चाहुंदे हां कि घरां विच शब्द दी गल शुरू हो जाए, जिवें असीं बाकी सारी गल्लां करदे हां कि मौसम दियां, बाकी आस पास दियां, ताकि एक घर दा माहौल शब्द दे अराउंड होए ते उहदे नाल ऑटोमैटिकली सारिआं दा जो फोकस है उह गुरु ग्रंथ साहिब बन जाएगा, ते जद उस तों जद लाइफ ते आपां डिसीजन लांगे ਉਹ ਬਹੁਤ ਹੀ ਵਧੀਆ ਹੋਣਗੇ, ਕਿਉਂਕਿ ਅੱਜ ਸਾਨੂੰ ਸੋਚਣਾ ਪੈਂਦਾ ਹੈ ਕਿ ਇਹ ਠੀਕ ਹੈ ਜਾਂ ਇਹ ਗਲਤ ਹੈਗਾ, ਅਸੀਂ ਆਪਣਾ ਵਿਚਾਰ ਦੇਖਦੇ ਹਾਂ ਕਿ ਅਸੀਂ ਕੀ ਡਿਸੀਜਨ ਲਈਏ, ਲੇਕਿਨ ਜਦ ਸਾਡਾ ਪੂਰਾ ਹੀ ਗੁਰਮਤ ਦੇ ਅਰਾਊਂਡ ਹੋਏਗਾ ਸਾਡੇ ਉਹ ਫੈਸਲੇ ਲਾਈਫ ਦੇ ਇੰਨੇ ਸੌਖੇ ਹੋ ਜਾਣਗੇ, ਸਾਨੂੰ ਸੋਚਣਾ ਵੀ ਨਹੀਂ ਪਏਗਾ ਕੀ ਲਾਈਫ ਇਜ਼ ਸਹੀ ਡਿਸੀਜਨ ਹੈਗਾ ਕੀ ਗਲਤ ਹੈਗਾ। ਤੇ ਜਿਵੇਂ ਦੱਸਿਆ ਰਵਿੰਦਰ ਵੀਰ ਜੀ ਨੇ ਕਿ ਤਾਂ ਬੱਚਿਆਂ ਵਾਸਤੇ ਤਾਂ ਅੱਗੇ ਲੀਡਰ ਤਿਆਰ ਹੋਣਗੇ, ਲੇਕਿਨ ਮੈਂ ਤਾਂ ਕਹਿੰਦਾ ਕਿ ਇਹ ਅਗਰ ਅਸੀਂ ਸਾਰੇ ਮਿਲ ਕੇ ਸ਼ੁਰੂ ਕਰ ਲਈਏ, ਜਿਹੜੀ ਵੀ ਅਸੀਂ ਏਜ 'ਚ ਹੈਗੇ ਹਾਂ, ਅਗਰ ਇੱਕ ਵਾਰੀ ਅਸੀਂ ਪੂਰੀ ਰੀਡਿੰਗ ਕਰ ਲਈਏ ਗੁਰੂ ਗ੍ਰੰਥ ਸਾਹਿਬ ਦੀ, ਤੇ ਜਿਵੇਂ ਮੈਂ ਆਪ ਕਰਦਾ ਹੈਗਾ ਨਿਸਾਲਾ ਤੋਂ, ਰਵਿੰਦਰ ਵੀਰ ਜੀ ਵੀ ਕਰਦੇ ਨੇ, ਜੋ ਸਾਨੂੰ ਉਹ ਇੱਕ ਮਜ਼ਾ ਆਉਂਦਾ, ਜੋ ਸਾਨੂੰ ਇੱਕ ਵਾਹ ਵਾਹ ਹੁੰਦੀ ਹੈਗੀ ਹੈ, ਉਹ ਜੋ ਹੈ ਨਾ ਉਹ ਤੁਸੀਂ ਦੱਸ ਨਹੀਂ ਸਕਦੇ, ਉਹ ਸਭ ਨੂੰ ਇੱਕ ਵਾਰੀ ਫੀਲ ਹੋ ਜਾਏਗਾ ਨਾ, ਤੇ ਸਾਡਾ ਜੋ ਆਪਣਾ ਜੋ ਇੱਕ ਸਿੱਖ ਕੌਮ ਦਾ ਹੈਗਾ ਹੋਰ ਆਪਸ ਵਿੱਚ ਇੱਕ ਰਿਸ਼ਤਾ ਬਹੁਤ ਪੱਕਾ ਹੋ ਜਾਏਗਾ ਅਗਰ ਗੁਰੂ ਗ੍ਰੰਥ ਸਾਹਿਬ ਵੀ ਸੈਂਟਰ ਰੋਲ ਹੋਏਗਾ। ਜੀ, ਤੁਹਾਡੇ ਵਿਚਾਰਾਂ ਨੂੰ ਅਸੀਂ ਬਹੁਤ ਸ਼ਲਾਘਾ ਕਰਦੇ ਹਾਂ, ਅਸੀਂ ਵੈਲਕਮ ਕਰਦੇ ਹਾਂ। ਹੁਣ ਤੁਸੀਂ ਇੱਕ ਕਿਸ ਤਰ੍ਹਾਂ ਇਸ ਚੀਜ਼ ਨੂੰ ਮਟੀਰੀਅਲਾਈਜ਼ ਕਰਨਾ ਚਾਹ ਰਹੇ ਹੋ, ਕਿਵੇਂ ਤੁਸੀਂ ਇਹ ਜਿਹੜੀ ਇਹ ਵੈਬਸਾਈਟ ਹੈ ਔਰ ਇਹ ਸ਼ਬਦ ਡੇ ਦਾ ਪ੍ਰੋਗਰਾਮ ਹੈ ਉਸਨੂੰ ਸਟਰਕਚਰ ਕੀਤਾ ਹੈ, ਉਸਨੂੰ ਡਿਜ਼ਾਈਨ ਕੀਤਾ ਹੈ, ਇਸ ਬਾਰੇ ਤੁਹਾਡੇ ਨਾਲ ਗੱਲ ਕਰਾਂਗੇ ਇੱਕ ਛੋਟੀ ਜਿਹੀ ਬ੍ਰੇਕ ਦੇ ਬਾਅਦ। ਤੁਸੀਂ ਵੇਖਦੇ ਰਹੋ ਦ ਵੇ ਫੋਰਵਰਡ।
द वे फॉरवर्ड इज तुहाडा फिर तो स्वागत है, मैं तुहाडा होस्ट हरजोत सिंह। रविंदर जी, ब्रेक ते जाण तों पहलां तुसीं सानूं दस रहे सीगे कि तीन मेन ऑब्जेक्टिव इस प्रोग्राम दे सबद डे दे जिहड़े आउटकम्स ओह तुसीं वेखदे हो, दो बारे तुसीं दस्सिया, सानूं तीसरे बारे दसोगे? जी जरूर जी। सो तीसरा जिहड़ा साडा आउटकम असीं चाहुंदे आ कि इस तरह करन दे नाल, शब्द दे नाल, ओह होएगा कि एट द एंड ऑफ द डे असीं इक नवीं ट्रांसलेशन ਜਿਹੜੀ ਕਿ ਮੈਂ ਉਹਨੂੰ ਕਹਿੰਦਾ ਵਾਂ ਐਵਰੀ ਮੈਨਸ ਟ੍ਰਾਂਸਲੇਸ਼ਨ, ਲੋਕਾਂ ਦੀ ਟ੍ਰਾਂਸਲੇਸ਼ਨ, ਉਹ ਕਿਵੇਂ ਸਮਝਦੇ ਜੀ, ਕਿਉਂਕਿ ਅਸੀਂ ਇਹ ਰਲ ਕੇ ਕਰ ਰਹੇ ਹਾਂ ਤੇ ਖੋਜ ਗੁਰਬਾਣੀ ਸਿਰਫ ਇੱਕ ਕੀ ਕਹਿੰਦੇ ਨੇ ਆਊਟਲਾਈਨ ਫਰੇਮ ਕਰਕੇ ਦੇਗੀ ਉਸ ਸ਼ਬਦ ਦੇ ਆਲੇ ਦੁਆਲੇ, ਤੇ ਉਹਦੇ ਆਸ ਪਾਸ ਜੋ ਵੀ ਸਾਨੂੰ ਇਨਪੁਟ ਆਏਗੀ ਸੰਗਤ ਤੋਂ ਉਹਨੂੰ ਇਕੱਠਿਆਂ ਕਰਕੇ ਇੱਕ ਟ੍ਰਾਂਸਲੇਸ਼ਨ ਬਣ ਜਾਏਗੀ। ਫਰਕ ਇਹ ਹੈ ਕਿ ਦਿਸ ਪ੍ਰੋਸੈਸ ਵਿਲ ਬੀ ਡਿਫਰੈਂਟ ਇਨ ਦ ਸੈਂਸ ਕਿ ਇਹ ਇੱਕ ਕੋਲੈਕਟਿਵ ਪ੍ਰੋਸੈਸ ਹੈ, ਕੋਲੈਬੋਰੇਟਿਵ ਪ੍ਰੋਸੈਸ ਹੈ, ਔਰ ਇਟ ਇਜ਼ ਹੈਪਨਿੰਗ ਇਨ ਦ ਪਬਲਿਕ ਸਫੇਅਰ, ਇਟਸ ਹੈਪਨਿੰਗ ਰਾਈਟ ਇਨ ਫਰੰਟ ਆਫ ਐਵਰੀਬਡੀ। ਜੀ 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 ਜੀ। ਹਰਵਿੰਦਰ ਜੀ, ਸਾਡੀ ਜਿਗਿਆਸਾ ਵੀ ਬਹੁਤ ਜਾਗ ਗਈ ਹੈ ਔਰ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਇਹ ਜਿਹੜੀ ਚੀਜ਼ ਤੁਸੀਂ ਅਕੰਪਲਿਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਇਸ ਨੂੰ ਕਿਵੇਂ ਡਿਜ਼ਾਈਨ ਕੀਤਾ ਗਿਆ, ਕਿਵੇਂ ਸਟਰਕਚਰ ਕੀਤਾ ਗਿਆ, ਕਿਵੇਂ ਅਸੀਂ ਇਸ ਚੀਜ਼ ਦਾ ਫਾਇਦਾ ਚੱਕ ਸਕਦੇ ਹਾਂ? ਅਸੀਂ ਤੁਹਾਨੂੰ ਰਿਕੁਐਸਟ ਕਰਾਂਗਾ ਕਿ ਤੁਸੀਂ ਜ਼ਰੂਰ ਸਾਡੇ ਨਾਲ ਇਹ ਸ਼ੇਅਰ ਕਰੋ ਇਹ ਪਲੈਟਫਾਰਮ, ਔਰ ਸਾਨੂੰ ਦੱਸੋ ਯੂ ਨੋ ਸਟੈਪ ਬਾਏ ਸਟੈਪ ਕਿ ਕਿਵੇਂ ਆਪਾਂ ਇਸ ਨੂੰ ਐਕਸੈਸ ਕਰ ਸਕਦੇ ਹਾਂ। ਹਾਂਜੀ, ਆਈ ਲਾਸਟ ਦਾ ਕਨੈਕਸ਼ਨ ਦੇ। ਹਾਂਜੀ, ਅਸੀਂ ਸੁਣ ਸਕਦੇ ਹਾਂ ਤੁਹਾਨੂੰ? ਹਾਂਜੀ। ਅੱਛਾ, ਮੈਂ ਨਾ ਫਿਰ ਆਪਣੀ ਸਕਰੀਨ ਸ਼ੇਅਰ ਕਰਦਾ ਹੈਗਾ ਤੇ ਦੱਸਣਾ ਕਿ ਜਦ ਤੁਹਾਨੂੰ ਇਹ ਮੇਰੀ ਸਕਰੀਨ ਨਜ਼ਰ ਆ ਰਹੀ ਹੋਏਗੀ। ਜੀ ਆ ਰਹੀ ਹੈ ਜੀ। ਹਾਂਜੀ ਆ ਰਹੀ। ਹਾਂਜੀ, ਸਕਰੀਨ ਨਜ਼ਰ ਆ ਰਹੀ ਹੈ। ਜਿੱਥੇ ਵੀ ਤੁਸੀਂ ਮੈਨੂੰ ਰੋਕਣਾ ਹੁੰਦਾ ਉੱਥੇ ਕੋਈ ਕੁਐਸਚਨ ਹੋਏ ਤੇ ਪੁੱਛ ਲੈਣਾ। ਸੋ ਬੇਸਿਕਲੀ ਜਿਵੇਂ ਅਸੀਂ ਗੱਲ ਕਰ ਰਹੇ ਸੀਗੇ ਹੁਣੇ ਅੱਜ ਸ਼ਬਦ ਦੇ ਦੀ, ਤੇ ਸਾਡੀ ਅਸੀਂ ਸ਼ੁਰੂ ਤੋਂ ਹੀ ਵੈਬਸਾਈਟ ਸਟਰਕਚਰ ਅਰਾਊਂਡ ਸ਼ਬਦ ਕੀਤੀ ਹੈਗੀ ਹੈ। ਦੇਖੋ ਕਿ ਇੱਕ ਪੇਜ ਤੇ ਇੱਕੋ ਹੀ ਸ਼ਬਦ ਹੈਗਾ, ਉਹਦੇ ਰਿਲੇਟਿਡ ਜਿਵੇਂ ਖੱਬੇ ਪਾਸੇ ਸ਼ਬਦ ਆ ਰਿਹਾ, ਉਹਦੇ ਤੁਸੀਂ ਉਹਨੂੰ ਲੜੀਵਾਰ ਵਿੱਚ ਜਾਂ ਰੋਮਨ ਵਿੱਚ ਵੀ ਪੜ੍ਹ ਸਕਦੇ ਹੈਗੇ ਹੋ, ਤੇ ਰਾਈਟ ਸਾਈਡ ਤੇ ਪੰਜੋ ਟ੍ਰਾਂਸਲੇਸ਼ਨ ਹੈਗੀਆਂ ਨੇ ਕਿ ਤੁਸੀਂ ਦੇਖਣਾ ਚਾਹੁੰਦੇ ਹੋ ਕਿ ਅੱਜ ਤੱਕ ਇਸ ਤੋਂ ਪਹਿਲੇ ਟੀਕਾਕਾਰ ਕੀ ਕਹਿ ਗਏ ਹੈਗੇ ਨੇ। ਅਸੀਂ ਤਿੰਨ ਪੰਜਾਬੀ ਦੇ ਤੇ ਦੋ ਇੰਗਲਿਸ਼ ਦੀ ਟ੍ਰਾਂਸਲੇਸ਼ਨ ਇੱਥੇ ਅਸੀਂ ਅੱਛਾ ਉਸ ਟੈਕਸਟ ਦੇ ਨਾਲ ਹੀ ਪੰਜ ਜਿਹੜੀਆਂ ਮੇਨ ਉਹਨਾਂ ਦੇ ਉੱਪਰ ਟੀਕੇ ਹੋਏ ਦੇ ਉਹ ਤੁਸੀਂ ਹਰ ਸ਼ਬਦ ਦੇ ਉੱਪਰ ਉਹ ਰੱਖੇ ਦੇ ਨਾਲ ਹੀ। ਬਿਲਕੁਲ। ਸੋ ਅਗਰ ਤੁਸੀਂ ਜਿੱਥੇ ਐਸੇ ਕੋਈ ਵੀ ਅਗਰ ਤੁਸੀਂ ਅਗਰ ਕਿਸੇ ਵੀ ਪੇਜ ਨੰਬਰ ਤੇ ਜਾਂਦੇ ਹੋ, ਅੰਗ ਤੇ ਜਾਂਦੇ ਹੋ ਗੁਰੂ ਗ੍ਰੰਥ ਸਾਹਿਬ ਦੇ, ਤੇ ਤੁਹਾਨੂੰ ਦਿਖਾ ਦੇਗਾ ਕਿ ਹਾਂ ਵੀ ਖੱਬੇ ਪਾਸੇ ਉਹ ਸ਼ਬਦ ਹੈਗਾ, ਸੱਜੇ ਪਾਸੇ ਉਹਦੇ ਬਾਰੇ ਕੀ ਟ੍ਰਾਂਸਲੇਸ਼ਨ ਅਵੇਲੇਬਲ ਹੈਗੀਆਂ ਨੇ, ਤੇ ਅਗਰ ਕੋਈ ਉਹਦੇ ਬਾਰੇ ਅਗਰ ਕੋਈ ਹੋਰ ਅਗਰ ਮਟੀਰੀਅਲ ਪਿਆ ਹੋਇਆ ਹੈਗਾ, ਜਿਵੇਂ ਅਸੀਂ ਅਗਰ ਵਾਪਸ ਜਾਂਦੇ ਹਾਂ ਨੰਬਰ ਇੱਕ ਤੇ, ਤੇ ਜਿਵੇਂ ਅਸੀਂ ਮੂਲ ਮੰਤਰ ਨੂੰ ਕਹਿੰਦੇ ਹੈਗੇ ਹਾਂ, ਤੇ ਅਗਰ ਤੁਸੀਂ ਦੇਖੋ ਕਿ ਸੱਜੇ ਪਾਸੇ ਪੂਰੀਆਂ ਟ੍ਰਾਂਸਲੇਸ਼ਨ ਆ ਰਹੀਆਂ ਨੇ, ਤਾਂ ਕਿ ਸਾਰਿਆਂ ਨੂੰ ਪਹਿਲੇ ਮਿਲ ਜੇ ਕਿ ਅੱਜ ਤੱਕ ਦਾ ਟੀਕੇ ਤੇ ਟ੍ਰਾਂਸਲੇਸ਼ਨ ਕੀ ਕਹਿ ਰਹੀਆਂ ਨੇ। ਉਸ ਤੋਂ ਬਾਅਦ ਸਾਡੀਆਂ ਜਿਹੜੀ ਡਿਸਕਸ਼ਨ ਵੀਡੀਓ ਹੋਈਆਂ ਨੇ ਅੱਜ ਤੱਕ ਪਿਛਲੇ 6 ਸਾਲਾਂ ਵਿੱਚ ਅਸੀਂ ਉਹ ਪਾਈਆਂ ਨੇ। ਅੱਛਾ ਜੀ। ਕੋਈ ਵੀਡੀਓਸ ਅਗਰ ਅਵੇਲੇਬਲ ਨੇ ਉਸ ਸ਼ਬਦ ਬਾਰੇ ਜੀ, ਤੇ ਉਹ ਹੈਗੇ, ਤੇ ਨਾਲ ਥੱਲੇ ਉਸ ਸ਼ਬਦ ਨੂੰ ਪ੍ਰੋਨਾਊਂਸ ਕਿਵੇਂ ਕਰਨਾ ਹੈਗਾ, ਇਹ ਬੜਾ ਇੰਪੋਰਟੈਂਟ ਹੈਗਾ ਜੀ, ਜਿਹਨੂੰ ਆਪਾਂ ਸੰਥਿਆ ਕਹਿੰਦੇ ਹਾਂ ਸਾਡੇ ਤੇ। ਇਹਦੇ ਵਿੱਚ ਹੈਗਾ ਕਿ ਕਈ ਵਾਰੀ ਸਾਨੂੰ ਜਿਵੇਂ ਅਸੀਂ ਕਈ ਵਾਰੀ ਲੋਕੀ ਪੰਜਾਬੀ ਲੇਟ ਸਿੱਖਦੇ ਨੇ ਜਾਂ ਗੁਰਦੁਆਰਾ ਵਿੱਚ ਕਿ ਪ੍ਰੋਨਾਊਂਸ ਵਰਡ ਕਿਵੇਂ ਕੀਤੇ ਜਾਂਦੇ ਨੇ, ਇਹ ਹਰੇਕ ਸ਼ਬਦ ਦੇ ਨਾਲ ਇੱਕ ਸੰਥਿਆ ਹੈਗੀ ਜੋ ਦੱਸਦੀ ਹੈ ਕਿ ਇਹਦਾ ਸਹੀ ਉਚਾਰਨ ਕੀ ਹੈਗਾ। ਉਸ ਸ਼ਬਦ ਦੇ ਰਿਲੇਟਿਡ ਕੋਈ ਅਗਰ ਪੋਡਕਾਸਟ ਅਵੇਲੇਬਲ ਹੈਗੀ ਹੈ ਸਾਡੇ ਵੈਬਸਾਈਟ ਤੇ, ਕਿਤੇ ਹੋਰ ਕੋਈ ਕਥਾ ਅਵੇਲੇਬਲ ਹੈ ਜਾਂ ਕੋਈ ਕੀਰਤਨ ਅਵੇਲੇਬਲ ਹੈਗਾ, ਤੇ ਉਹ ਸਾਰਾ ਅਵੇਲੇਬਲ ਇੱਕੋ ਪੇਜ ਤੇ ਹੈਗਾ। ਅਗਰ ਮੈਂ ਤੁਹਾਨੂੰ ਇਗਜ਼ਾਮਪਲ ਦਾਂ ਕਿ ਜਿਵੇਂ ਕੋਈ ਅਗਰ ਸਿੱਖ ਅਗਰ ਸਰਚ ਕਰਨ ਆਏ ਆ ਪੂਤਾ ਮਾਤਾ ਕੀ ਅਸੀਸ, ਅਗਰ ਤੁਸੀਂ ਪੀ ਐਮ ਕੇ ਲਿਖੋਗੇ ਲਾਈਕ ਜਿਵੇਂ ਅਸੀਂ ਬਾਕੀ ਵੀ ਦੇਖਦੇ ਆਏ ਹਾਂ, ਤੁਹਾਨੂੰ ਦੱਸ ਦੇਗਾ ਕਿ ਹਾਂ ਬਈ ਇਸ ਦੇ ਰਿਲੇਟਿਡ ਇਹ ਸ਼ਬਦ ਹੈਗੇ ਨੇ ਕਿਸ ਪੇਜ ਤੇ ਨੇ, ਤੇ ਅਗਰ ਤੁਸੀਂ ਕਲਿੱਕ ਕਰਦੇ ਹੋ ਉੱਥੇ ਜੀ, ਤੇ ਜਿਵੇਂ ਤੁਸੀਂ ਉਸ ਸ਼ਬਦ ਬਾਰੇ ਪੜ੍ਹਨ ਆਏ ਹੈਗੇ ਹੋ ਕਿ ਇਹਦਾ ਮੀਨਿੰਗ ਕੀ ਹੈ, ਕਾਫੀ ਗੁਰਦੁਆਰਿਆਂ ਸ਼ਬਦ ਪੜ੍ਹੇ ਜਾਂਦਾ ਹੈ ਜੀ, ਤੇ ਤੁਸੀਂ ਦੇਖ ਸਕਦੇ ਹੋ ਕਿ ਹਾਂ ਬਈ ਇਹਦਾ ਮੀਨਿੰਗ ਕੀ ਕੀ ਹੋ ਸਕਦਾ ਹੈਗਾ ਜੋ ਅੱਜ ਕੱਲ੍ਹ ਟੀਕਾਕਾਰ ਕੀ ਕਹਿ ਗਏ ਨੇ ਜੀ।
ਉਸ ਤੋਂ ਬਾਅਦ ਇਹਦੇ ਰਿਲੇਟਡ ਕੋਈ ਆਡੀਓ ਅਵੇਲੇਬਲ ਨੇ ਜੋ ਸੰਥਿਆ ਹੈਗੀ ਹੈ ਕਿਵੇਂ ਪ੍ਰੋਨਾਂਸ ਕਰਨਾ, ਨਾਲ ਇਹਦੇ ਬਾਰੇ ਅਸੀਂ ਬਹੁਤ ਸਾਰਾ ਕੀਰਤਨ ਰੱਖਿਆ ਜੀ ਕਿ ਜਿੰਨੇ ਵੀ ਆਪਣੇ ਲਾਈਕ ਇੰਨੇ ਸਾਰੇ ਰਾਗੀ ਸਿੰਘਾਂ ਨੇ ਇਹ ਸ਼ਬਦ ਪੜਿਆ ਹੈਗਾ ਉਹ ਅਸੀਂ ਕੁਲੈਕਸ਼ਨ ਰੱਖੀ ਹੈ ਤਾਂ ਕਿ ਨਾਲ ਉਹਦੇ ਪੋਡਕਾਸਟ ਹੈਗੀ ਹੈ ਕਿ ਜੋ ਆਪਾਂ ਡਿਸਕਸ਼ਨ ਕੀਤੀ ਹੈ ਇਸ ਬਾਰੇ। ਸੋ ਆਈਡੀਆ ਇਹ ਸੀਗਾ ਕਿ ਜਿੰਨਾ ਵੀ ਮਟੀਰੀਅਲ ਹੋ ਸਕਦਾ ਹੈ, ਜਿੰਨਾ ਵੀ ਸਾਡੇ ਕੋਲ ਲਿਟਰੇਚਰ ਹੈਗਾ ਇੱਕ ਸ਼ਬਦ ਦੇ ਅਰਾਊਂਡ, ਆਪਾਂ ਇੱਕੋ ਪੇਜ ਤੇ ਦਿਖਾਈਏ ਤਾਂ ਕਿ ਐਂਡ ਉਹਨੂੰ ਥੋੜਾ ਈਜ਼ ਬਣਾਈਏ ਤਾਂ ਕਿ ਜਿਵੇਂ ਅੱਗੇ ਅਗਰ ਜਾਣਾ ਸ਼ਬਦ ਦੇ ਉਸ ਤੋਂ ਬਾਅਦ ਤੇ ਲੜੀਵਾਰ ਕੰਮ ਚੱਲ ਜਾਏਗਾ। ਤੇ ਇੱਕ ਹੋਰ ਜਿਹੜੀ ਇੰਪੋਰਟੈਂਟ ਗੱਲ ਹੈਗੀ ਹੈ, ਜਿਵੇਂ ਅਸੀਂ ਹੁਣ ਸ਼ਬਦ ਡੇ ਸ਼ੁਰੂ ਕਰ ਰਹੇ ਹੈਗੇ ਹਾਂ, ਜਿਵੇਂ ਤੁਸੀਂ ਪੁੱਛ ਰਹੇ ਸੀਗੇ ਕਿ ਇਹ ਕਿਵੇਂ ਸੰਗਤ ਤੱਕ ਪਹੁੰਚੇਗਾ, ਕਿ ਜਦ ਅਸੀਂ ਹੋਮ ਪੇਜ ਤੇ ਆਵਾਂਗੇ ਪਲੇਟਫਾਰਮ ਦੇ ਸਭ ਤੋਂ ਉੱਪਰ ਇੱਥੇ ਰੋਜ਼ ਇੱਕ ਸ਼ਬਦ ਹੋਇਆ ਕਰੇਗਾ ਜਿਹਦੇ ਨਾਲ ਕਿ ਤੁਸੀਂ ਆਪਣੇ ਲਿਸਨ ਨਾ ਹੋਣ ਪੰਜਾਬੀ ਵਿੱਚ ਤੇ ਇੰਗਲਿਸ਼ ਵਿੱਚ, ਤਾਂ ਕਿ ਤੁਸੀਂ ਜਿਹੜੀ ਵੀ ਮਰਜ਼ੀ ਪੰਜਾਬੀ ਇੰਗਲਿਸ਼ ਵਿੱਚ ਲੈਂਗੁਏਜ ਵਿੱਚ ਇਹ ਸ਼ਬਦ ਉਹ ਪੋਡਕਾਸਟ ਸੁਣ ਸਕਦੇ ਹੈਗੇ ਹੋ। ਉਸ ਤੋਂ ਬਾਅਦ ਅਸੀਂ ਜਿਵੇਂ ਦੱਸਿਆ ਰਵਿੰਦਰ ਵੀਰ ਜੀ ਨੇ ਕਿ ਆਪਣਾ ਅਸੀਂ ਪਿਛਲੇ 6 ਸਾਲ ਦੇ ਦੌਰਾਨ ਅਸੀਂ ਕਾਫੀ ਟੌਪਿਕਸ ਵੀ ਕਵਰ ਕੀਤੇ ਨੇ ਜਿਹੜੇ ਕਾਫੀ ਕੁਐਸਚਨ ਹੁੰਦੇ ਨੇ ਸਾਡੇ ਆਪਸ ਵਿੱਚ ਕਿ ਹੋਮੇ ਕੀ ਹੈਗੀ ਹੈ, ਹੁਕਮ ਕੀ ਹੈ, ਨਾਮ ਕੀ ਹੈ, ਮਨ ਕੀ ਹੈ, ਇਹ ਟੌਪਿਕ ਬਾਰ ਬਾਰ ਆਉਂਦੇ ਨੇ। ਸੋ ਇੱਥੇ ਸੰਗਤ ਵਾਸਤੇ ਹੈਗਾ ਕਿ ਉਹ ਸੁਣ ਸਕਦੇ ਨੇ ਕਿ ਇਸ ਬਾਰੇ ਸਾਡੀ ਵਿਚਾਰ ਕੀ ਹੋਈ ਹੈਗੀ ਹੈ, ਅਗਰ ਕੋਈ ਕੁਐਸਚਨ ਹੈਗਾ ਤੇ ਉਹ ਵੀ ਪੁੱਛ ਸਕਦੇ ਹੈਗੇ ਨੇ। ਇਸ ਤੋਂ ਇਲਾਵਾ ਇੱਕ ਜੋ ਹੋਰ ਫੀਚਰ ਸੀਗਾ ਮੈਂ ਦਿਖਾਉਣਾ ਚਾਹਾਂਗਾ, ਜਿਵੇਂ ਕੋਈ ਵਰਡ ਹੈਗਾ ਅਗਰ ਤੁਹਾਨੂੰ ਉਹਦਾ ਮੀਨਿੰਗ ਕਲੀਅਰ ਨਹੀਂ ਹੈਗਾ ਤੁਸੀਂ ਉਹਦੇ ਉੱਪਰ ਕਲਿੱਕ ਕਰੋਗੇ ਤੇ ਤੁਸੀਂ ਉਹਨੂੰ ਦੇਖ ਸਕਦੇ ਹੋ ਕਿ ਉਹਦੇ ਬਾਰੇ ਅੱਜ ਕੱਲ੍ਹ ਦੀ ਜੋ ਮਹਾਨ ਕੋਸ਼ ਹੈ ਜਾਂ ਹੋਰ ਡਿਕਸ਼ਨਰੀਜ਼ ਨੇ ਉਸ ਬਾਰੇ ਉਹ ਕੀ ਕਹਿ ਰਹੀਆਂ ਹੈਗੀਆਂ ਨੇ। ਸੋ ਇਹ ਹੈਗਾ ਕਿ ਉਸ ਸ਼ਬਦ ਦਾ ਜਿੰਨਾ ਵੀ ਡੇਟਾ ਹੈਗਾ ਉਹ ਸਾਰਾ ਉਸ ਪੇਜ ਤੇ ਆ ਜਾਏਗਾ। ਜੀ ਜੀ। ਤੇ ਜੋ ਹੋਰ ਇੰਪੋਰਟੈਂਟ ਕਨਸੈਪਟ ਹੈਗੇ ਨੇ ਜੋ ਆਪਾਂ ਸੋਚਦੇ ਹਾਂ ਸਿੱਖੀ ਦੇ, ਉਹ ਅਸੀਂ ਕੋਸ਼ਿਸ਼ ਕੀਤੀ ਹੈ ਕਵਰ ਕਰਨ ਦੀ ਕਿ ਜਿਵੇਂ ਤੁਸੀਂ ਦੇਖ ਰਹੇ ਹੋ ਸਕਰੀਨ ਤੇ ਅਕਾਲ ਮੂਰਤ, ਅਨੰਦ ਕਾਰਜ। ਸੋ ਇਹ ਗਲੋਸਰੀ ਹੈਗੀ ਹੈ ਕਿ ਜਿਵੇਂ ਜਿਵੇਂ ਸਾਨੂੰ ਲੱਗਦਾ ਸੰਗਤ ਮੈਂਬਰ ਦੇ ਕੋਈ ਕੁਐਸਚਨ ਆ ਰਹੇ ਹੈਗੇ ਆ ਤੇ ਅਸੀਂ ਇਹਨੂੰ ਉਸ ਹਿਸਾਬ ਨਾਲ ਐਡ ਕਰਦੇ ਰਹਿੰਦੇ ਹੈਗੇ ਆ। ਜੀ ਜੀ ਜੀ। ਤੇ ਨਾਲ ਸਾਡੇ ਜੇ ਸੰਗਤ ਮੈਂਬਰ ਕਾਫੀ ਇੰਟਰਸਟ ਹੁੰਦਾ ਕੀਰਤਨ ਸੁਣਨ ਵਿੱਚ, ਉਹਦੇ ਵਾਸਤੇ ਅਲੱਗ ਅਸੀਂ ਇੱਕ ਮੀਡੀਆ ਸੈਕਸ਼ਨ ਬਣਾਇਆ ਹੈਗਾ ਜਿੱਥੇ ਆ ਕੇ ਤੁਸੀਂ ਜਿੰਨੇ ਪੁਰਾਤਨ ਰਾਗੀ ਨੇ ਜਾਂ ਆਪਣੇ ਆਪਣੇ ਦਰਬਾਰ ਸਾਹਿਬ ਦੇ ਰਾਗੀ ਨੇ ਤੇ ਸੁਣ ਸਕਦੇ ਹੈਗੇ ਹੋ। ਜੋ ਲੋਕੀ ਪਾਠ ਕਰਦੇ ਨੇ ਨਿਤਨੇਮ ਰੋਜ਼, ਉਹਨਾਂ ਵਾਸਤੇ ਅਗਰ ਤੁਸੀਂ ਨਿਤਨੇਮ ਦੇਖਦੇ ਹੈਗੇ ਹੋ ਤੇ ਮਲਟੀਪਲ ਆਪਸ਼ਨਸ ਹੈਗੀਆਂ ਨੇ ਕੀਰਤਨ ਸੁਣਨ ਦੀਆਂ, ਤਾਂ ਕਿ ਨਾਲ ਤੁਸੀਂ ਸੁਣ ਸਕਦੇ ਹੈਗੇ ਹੋ, ਨਾਲ ਇਸੇ ਪਾਣੀ ਯਾਦ ਹੋ ਜਾਂਦਾ ਤੇ ਨਾਲ ਤੁਸੀਂ ਕਰੈਕਟ ਪ੍ਰੋਨਾਂਸੀਏਸ਼ਨ ਦੇਖ ਸਕਦੇ ਹੋ ਕਿ ਹਾਂ ਵੀ ਇਹਨੂੰ ਕਿਸ ਤਰ੍ਹਾਂ ਨਾਲ ਇਹ ਪਾਠ ਕਰਨਾ ਸੀਗਾ। ਉਸ ਤੋਂ ਇਲਾਵਾ ਜਿਵੇਂ ਸਾਰੇ ਰਾਗੀਆਂ ਜਿੰਨੇ ਹੈਗੇ ਨੇ ਉਹਨਾਂ ਦੇ ਕੀਰਤਨ ਅਸੀਂ ਇੱਥੇ ਸਾਰੇ ਇਕੱਠੇ ਕੀਤੇ ਹੋਏ ਹੈਗੇ ਨੇ। ਤੇ ਬੇਸਿਕਲੀ ਸਿੰਪਲ ਤਰੀਕਾ ਹੈਗਾ ਕਿ ਲੋਕੀ ਆਨ ਵੈਬਸਾਈਟ ਤੇ ਉਹਨਾਂ ਨੂੰ ਸਾਰਾ ਕੁਝ ਇੱਕੋ ਪੇਜ ਤੇ ਮਿਲ ਜਾਏ, ਜਿਹੜਾ ਅਗਰ ਸ਼ਬਦ ਪੜ੍ਹਨ ਆਏ ਨੇ ਉਹ ਸ਼ਬਦ ਰਿਲੇਟਡ ਜਿੰਨਾ ਵੀ ਲਿਟਰੇਚਰ ਅਵੇਲੇਬਲ ਹੈ, ਜਿੰਨਾ ਵੀ ਮੀਡੀਆ ਅਵੇਲੇਬਲ ਹੈ, ਉਹ ਉਹਨਾਂ ਨੂੰ ਸੌਖੇ ਤਰੀਕੇ ਨਾਲ ਯੂਜ਼ ਕਰ ਸਕਣ। ਇਹ ਸਾਡਾ ਆਈ ਥਿੰਕ ਮੇਨ ਫੋਕਸ ਰਿਹਾ ਹੈਗਾ। ਤੇ ਜਿਵੇਂ ਜਿਵੇਂ ਅਸੀਂ ਰੋਜ਼ ਇੱਕ ਸ਼ਬਦ ਕਰਾਂਗੇ ਤਾਂ ਆਪਾਂ ਇੱਕ ਤਰ੍ਹਾਂ ਲੋਕੀ ਆ ਕੇ ਦੇਖਣਗੇ ਕਿ ਅਸੀਂ ਕੀ ਕਹਿ ਰਹੇ ਹਾਂ ਉਹਦੇ ਬਾਰੇ, ਜਾਂ ਉਹਦੇ ਬਾਰੇ ਨਵੀਂ ਟ੍ਰਾਂਸਲੇਸ਼ਨ ਕੀ ਕਹਿ ਰਹੀ ਹੈ, ਤੇ ਨਾਲ ਉਹ ਪਿਛਲੇ ਵੀ ਪੜ੍ਹ ਸਕਦੇ ਹੈਗੇ ਨੇ ਤੇ ਉਹ ਦੇਖ ਸਕਦੇ ਨੇ ਕਿ ਹਾਂ ਬਈ ਇਸ ਤੋਂ ਪਹਿਲੇ ਵੀ ਕੀ ਵਿਚਾਰ ਹੋ ਸਕੀ ਹੈਗੀ ਹੈ। ਤੇ ਇਹ ਸਾਰਾ ਪਲੇਟਫਾਰਮ ਅਸੀਂ ਰਵਿੰਦਰ ਜੀ ਇਹ ਇੱਕ ਬਹੁਤ ਵੱਡਾ ਖਜ਼ਾਨਾ ਤੁਸੀਂ ਸਿੱਖ ਕੌਮ ਵਾਸਤੇ ਇਕੱਠਾ ਕੀਤਾ ਹੈ। ਇਹ ਸਾਰੀ ਮਤਲਬ ਪਹਿਲੇ ਅਸੀਂ ਸ਼ਬਦ 'ਤੇ ਜਾਈਏ, ਉਸ 'ਤੇ ਜਿਹੜੇ ਡਿਫਰੈਂਟ ਟੀਕੇ ਹੋਏ ਨੇ, ਜਿਹੜੀ ਉਹਨਾਂ ਦੀ ਡਿਫਰੈਂਟ ਵਿਆਖਿਆ ਹੋਏ ਨੇ, ਕਿਸ ਆਦਮੀ ਨੇ ਉਸਨੂੰ ਕਿਵੇਂ ਸਮਝਿਆ ਹੈ, ਉਸਦਾ ਖਜ਼ਾਨਾ ਸਾਰਾ ਇਕੱਠੇ, ਉਸ ਤੋਂ ਬਾਅਦ ਉਹਨੂੰ ਕਿਵੇਂ ਗਾਇਆ ਗਿਆ ਹੈ, ਕਈ ਉਸ ਸ਼ਬਦ ਔਰ ਕਈ ਹਿਸਟੋਰੀਕਲ, ਅੱਜ ਕੱਲ੍ਹ ਬੜੀ ਮੂਵਮੈਂਟ ਚੱਲ ਰਹੀ ਹੈ ਜਿਹੜੇ ਮਤਲਬ ਟਰਡੀਸ਼ਨਲ ਤਰੀਕੇ ਵਿੱਚ ਜਿਹੜੇ ਸ਼ਬਦ ਬੋਲੇ ਗਏ ਨੇ, ਗਾਏ ਗਏ ਨੇ, ਉਹਨਾਂ ਨੂੰ ਇਕੱਠੇ ਕਰਨ ਦਾ ਇਹ ਉਸਦੀ ਇੱਕ ਰਿਪੋਜ਼ਿਟਰੀ ਬਣਦੀ ਹੈ। ਅਤੇ ਤੁਸੀਂ ਕਹਿ ਰਹੇ ਸੀ ਕਿ ਜਿਹੜਾ ਇੱਕ ਵਿਊਅਰ ਹੈ ਉਹ ਆਪਣੇ ਕਮੈਂਟ ਵੀ ਇਸ 'ਤੇ ਐਡ ਕਰ ਸਕਦਾ ਹੈ ਤਾਂ ਕਿ ਇੱਕ ਕੋਲੈਬੋਰੇਟਿਵ ਟ੍ਰਾਂਸਲੇਸ਼ਨ ਬਣਦੀ ਹੈ, ਉਹ ਫੀਚਰ ਤੁਸੀਂ ਨਹੀਂ ਦੱਸਿਆ ਸਾਨੂੰ।
ਅਸੀਂ ਉਹ ਹੁਣ 1 ਸਤੰਬਰ ਨੂੰ ਜਿਵੇਂ ਲਾਂਚ ਕਰ ਰਹੇ ਹਾਂ ਸ਼ਬਦ ਦਾ ਡੇ, ਜਿਵੇਂ ਅਸੀਂ ਹਰ ਰੋਜ਼ ਨਵੀਂ ਟਰਾਂਸਲੇਸ਼ਨ ਤੇ ਨਵੀਂ ਕਮੈਂਟਰੀ, ਵਨ ਪੇਜ ਕਮੈਂਟਰੀ ਪਬਲਿਸ਼ ਕਰਿਆ ਕਰਾਂਗੇ ਜੀ, ਤੇ ਥੱਲੇ ਕੋਈ ਵੀ ਸੰਗਤ ਮੈਂਬਰ ਆ ਕੇ ਉਹਦੇ ਵਿੱਚ ਆਪਣੇ ਕਮੈਂਟਸ ਐਂਟਰ ਕਰ ਸਕਦੇ ਹੈਗੇ ਨੇ ਜੀ। ਸੋ ਸਾਡਾ ਆਈਡੀਆ ਸੀਗਾ ਕਿ ਇਹ ਅਸੀਂ ਖਾਲੀ ਇੱਕ ਕੁਛ ਨਵਾਂ ਬਣਾ ਕੇ ਡਿਸਟ੍ਰੀਬਿਊਟ ਨਹੀਂ ਕਰਨਾ, ਅਸੀਂ ਸਾਰਿਆਂ ਨੇ ਮਿਲ ਕੇ ਰਲ ਕੇ ਬਣਾਉਣਾ ਹੈਗਾ, ਕਿਉਂਕਿ ਜੋ ਵੀ ਫਿਰ ਕਮੈਂਟਸ ਆਉਣਗੇ ਤਾਂ ਕਿ ਅੱਜ ਤੋਂ 20 ਸਾਲ ਬਾਅਦ 50 ਸਾਲ ਬਾਅਦ ਜਦ ਕੋਈ ਇਹ ਰਿਪੋਜ਼ਿਟਰੀ ਦੇਖੇਗਾ, ਜਦ ਕੋਈ ਇਹ ਪਲੇਟਫਾਰਮ ਦੇਖੇਗਾ, ਤਾਂ ਦੇਖੇਗਾ ਕਿ ਅਸੀਂ ਟਰਾਂਸਲੇਸ਼ਨ ਕੀ ਬਣਾਈ ਸੀ, ਉਹਦੇ ਬਾਰੇ ਕੀ ਕੁਐਸਚਨ ਆਏ, ਕੀ ਆਪਸ ਵਿੱਚ ਉਹਦੇ ਆਨਸਰ ਹੋਏ, ਤਾਂ ਕਿ ਉਹਨਾਂ ਨੂੰ ਕੰਪਲੀਟ ਆਈਡੀਆ ਮਿਲ ਜਾਏ ਜੀ। ਤੇ ਉਸ ਤੋਂ ਬਾਅਦ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਇਹ ਇਟਰੇਟਿਵ ਪ੍ਰੋਸੈਸ ਰਹੇ, ਕਿਉਂਕਿ ਅਗਰ ਜਿਵੇਂ ਜਿਵੇਂ ਅਸੀਂ ਬਾਣੀ ਅੱਗੇ ਹੋਰ ਜਾਵਾਂਗੇ, ਸਾਡੇ ਹੋਰ ਹੋਰ ਕੁਐਸਚਨ ਬਦਲਦੇ ਰਹਿਣਗੇ, ਤੇ ਜੋ ਸਾਡੇ ਆਨਸਰਸ ਨੇ ਉਹ ਵੀ ਬਦਲਦੇ ਰਹਿਣਗੇ ਜੀ, ਇੰਟਰਜੈਨਰੇਸ਼ਨਲ ਕੰਮ ਹੋ ਜਾਏਗਾ ਜੀ। ਜੀ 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 ਰਵਿੰਦਰ ਜੀ, ਹਰਵਿੰਦਰ ਜੀ, ਅਸੀਂ ਤੁਹਾਡੇ ਨਾਲ ਇਸ ਬਾਰੇ ਗੱਲ ਜਾਰੀ ਰੱਖਾਂਗੇ ਇੱਕ ਛੋਟੀ ਜੀ ਬ੍ਰੇਕ ਦੇ ਬਾਅਦ। ਤੁਸੀਂ ਵੇਖਦੇ ਰਹੋ ਦ ਵੇ ਫਾਰਵਰਡ। ਦ ਵੇ ਫੋਰਵਰਡ ਇਜ਼ ਤੁਹਾਡਾ ਫਿਰ ਤੋਂ ਸਵਾਗਤ ਹੈ, ਮੈਂ ਤੁਹਾਡਾ ਹੋਸਟ ਹਰਜੋਤ ਸਿੰਘ। ਬ੍ਰੇਕ 'ਤੇ ਜਾਣ ਤੋਂ ਪਹਿਲਾਂ ਹਰਵਿੰਦਰ ਜੀ ਨੇ ਸਾਨੂੰ ਸਕਰੀਨ ਸ਼ੇਅਰ ਕਰਕੇ ਵਿਖਾਇਆ ਕਿ ਕਿਵੇਂ ਅਸੀਂ ਇਸ ਖਜ਼ਾਨੇ ਨੂੰ ਅਪਰੋਚ ਕਰ ਸਕਦੇ ਹਾਂ, ਕਿਵੇਂ ਇਹ ਸਾਰੀ ਚੀਜ਼ ਇਕੱਠੀ ਕੀਤੀ ਗਈ ਹੈ। ਇੱਕ ਬਹੁਤ ਵੱਡਾ ਉਪਰਾਲਾ ਹੈ, ਇੱਕ ਬਹੁਤ ਵੱਡੀ ਦੇਣ ਹੈ ਕਮਿਊਨਿਟੀ ਨੂੰ। ਹਰਵਿੰਦਰ ਜੀ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਪੁੱਛਣਾ ਚਾਹਾਂਗਾ। ਦੇਖੋ, ਇਹ ਸਾਨੂੰ ਇਹ ਲੱਗਦਾ ਹੈ ਜਿਵੇਂ ਕਿ ਇਹ ਵੈਬਸਾਈਟ 'ਤੇ ਜਾ ਕੇ ਟਾਈਮ ਸਪੈਂਡ ਕਰਨ ਵਾਲੀ ਗੱਲ ਹੈ, ਬਟ ਬਹੁਤਾ ਟਾਈਮ ਲੋਕਾਂ ਕੋਲ ਕਈ ਵਾਰ ਨਹੀਂ ਹੁੰਦਾ ਵੈਬਸਾਈਟ 'ਤੇ ਜਾਣ ਦਾ, ਬੈਠ ਕੇ ਕਿਧਰੇ ਇਹ ਚੀਜ਼ ਵੇਖਣ ਦਾ। ਮੋਸਟ ਆਫ ਦਾ ਟਾਈਮ ਅਸੀਂ ਟਰੈਵਲ ਕਰ ਰਹੇ ਹੁੰਦੇ ਹਾਂ ਇੱਕ ਪੁਆਇੰਟ ਏ ਟੂ ਪੁਆਇੰਟ ਬੀ, ਤਦ ਟਾਈਮ ਨੂੰ ਯੂਜ਼ ਕਰਨਾ ਚਾਹੁੰਦੇ ਹਾਂ ਇੱਦਾਂ ਦੀ ਗੱਲਾਂ ਲਈ, ਕਿਆ ਉਹ ਪੋਸੀਬਿਲਿਟੀ ਹੈਗੀ ਹੈ ਇਸ ਚੀਜ਼ ਨਾਲ? ਹਾਂਜੀ ਬਿਲਕੁਲ, ਅਸੀਂ ਇਹ ਰਿਲਾਈਜ਼ ਕੀਤਾ ਕਿ ਕਾਫੀ ਸੰਗਤ ਅਗਰ ਸਿਰਫ ਵੈਬਸਾਈਟ 'ਤੇ ਅਸੀਂ ਲਿਖਤੀ ਤੌਰ 'ਤੇ ਪਾਵਾਂਗੇ ਤੇ ਸ਼ਾਇਦ ਉਹ ਟਾਈਮ ਨਾ ਕੱਢ ਸਕੇ ਰੋਜ਼ ਆ ਕੇ ਪੜ੍ਹਨ ਦਾ, ਤੇ ਉਹਨਾਂ ਦਾ ਟੁੱਟ ਸਕਦਾ ਹੈਗਾ ਵਿਚਾਰ ਡੇਲੀ ਦਾ। ਤੇ ਅਸੀਂ ਨਾਲ ਜਿਵੇਂ ਮੈਂਸ਼ਨ ਕੀਤਾ ਕਿ ਅਸੀਂ ਰੋਜ਼ ਇੱਕ ਇੰਗਲਿਸ਼ ਤੇ ਇੱਕ ਪੰਜਾਬੀ ਦੀ ਪੋਡਕਾਸਟ ਕੱਢਾਂਗੇ, ਸਾਡੀ ਵੈਬਸਾਈਟ 'ਤੇ ਫਰੰਟ ਪੇਜ 'ਤੇ ਹੀ ਹੋਏਗੀ। ਦੂਜੀ ਆਪਸ਼ਨ ਹੈਗੀ ਹੈ ਕਿ ਐਪਲ ਤੇ ਐਂਡਰਾਇਡ ਫੋਨਸ ਵਿੱਚ ਡਿਫਾਲਟ ਪੋਡਕਾਸਟ ਐਪਲੀਕੇਸ਼ਨ ਹੁੰਦੀ ਹੈ, ਤੁਸੀਂ ਖੋਜ ਗੁਰਬਾਣੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਰੋਜ਼ ਉਹਨਾਂ ਦੇ ਫੋਨ ਤੇ ਆ ਜਾਇਆ ਕਰੇਗੀ। ਸੋ ਫਿਰ ਤਾਂ ਸੰਗਤ ਨੂੰ ਵੈਬਸਾਈਟ ਜਾਣ ਦੀ ਲੋੜ ਨਹੀਂ ਪਏਗੀ, ਉਹ ਉਹਨਾਂ ਦੇ ਫੋਨ ਤੇ ਰੋਜ਼ ਡੇਲੀ ਪੋਡਕਾਸਟ ਜਦ ਵੀ ਉਹ ਜਾਣਗੇ ਸਾਡੇ ਸੈਕਸ਼ਨ ਵਿੱਚ ਇਨ ਦਾ ਪੋਡਕਾਸਟ ਤੇ ਉੱਥੇ ਅਵੇਲੇਬਲ ਹੋਏਗੀ, ਤੇ ਅਸੀਂ ਅਸਿਊਮ ਕਰਦੇ ਹਾਂ ਕਿ ਮੋਸਟ ਆਫ ਸੰਗਤ ਔਨ ਦਾ ਰੋਡ ਹੀ ਸੁਣੇਗੀ। ਹਾਂਜੀ, ਤੇ ਉਸ ਸਬਸਕ੍ਰਿਪਸ਼ਨ ਲਈ ਕਿਆ ਕੁਝ ਪੇ ਕਰਨਾ ਪਏਗਾ, ਕਿਵੇਂ ਹੋਏਗੀ ਇਹ ਸਬਸਕ੍ਰਿਪਸ਼ਨ? ਨਹੀਂ ਬਿਲਕੁਲ ਫਰੀ ਹੈਗੀ ਹੈ, ਕਿਉਂਕਿ ਸਾਰਾ ਗੁਰਬਾਣੀ ਦਾ ਕੰਮ ਹੈਗਾ, ਤੇ ਆਈ ਥਿੰਕ ਕਿ ਜਸਟ ਉਹਨਾਂ ਨੂੰ ਸਬਸਕ੍ਰਾਈਬ ਕਰਨਾ ਹੈ ਤੇ ਜੁੜਨਾ ਹੈਗਾ, ਤੇ ਇਹ ਪਾਰਟ ਆਫ ਦਾ ਕਮਿਊਨਿਟੀ ਮਹਿਸੂਸ ਕਰਨਾ ਕਿ ਅਸੀਂ ਸਾਰੇ ਇਕੱਠੇ ਰਲ ਮਿਲ ਕੇ ਕਰ ਰਹੇ ਹੈਗੇ ਹਾਂ ਜੀ। ਅਤੇ ਇੱਕ ਕਿੰਨੇ ਟਾਈਮ ਦਾ ਇੱਕ ਪੋਡਕਾਸਟ ਹੋਏਗਾ, ਇੱਕ ਸ਼ਬਦ ਦਾ ਡੇ ਜਿਹੜਾ ਹੈ ਉਹ ਕਿੰਨਾ ਟਾਈਮ ਤੁਸੀਂ ਉਸਨੂੰ ਦਿਓਗੇ ਇੱਕ ਦਿਨ 'ਚ? ਹਾਂ ਆਈ ਥਿੰਕ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ 8 ਤੋਂ ਲੈ ਕੇ 10 ਮਿੰਟ ਤੱਕ, ਇਸ ਤੋਂ ਜ਼ਿਆਦਾ ਨਾ ਹੋਏ, ਕਿਉਂਕਿ ਇੰਨਾ ਹੀ ਆਪਾਂ ਟਾਈਮ ਦੇਖਿਆ ਹੈ ਕਿ ਜੋ ਲੋਕ ਈਜ਼ੀਲੀ ਡੇਲੀ ਕੱਟ ਸਕਦੇ ਹੈਗੇ ਨੇ। ਜੀ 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 ਹਰਵਿੰਦਰ ਜੀ, ਰਵਿੰਦਰ ਜੀ, ਜਿਵੇਂ ਮੈਂ ਪਹਿਲੇ ਕਿਹਾ, ਇਹ ਬਹੁਤ ਵੱਡਾ ਇੱਕ ਖਜ਼ਾਨਾ ਤੁਸੀਂ ਦਿੱਤਾ ਕਮਿਊਨਿਟੀ ਨੂੰ, ਸਾਰੀ ਸਾਰੀ ਦੁਨੀਆ ਨੂੰ। ਔਰ ਮੈਂ ਪਰਸਨਲੀ ਮੈਂ ਅਸਟਾਊਂਡਿਡ ਹਾਂ ਇਹ ਦੇਖ ਕੇ ਕਿ ਇੰਨੀ ਵੱਡੀ ਕੰਪਾਈਲੇਸ਼ਨ, ਕਿੰਨਾ ਐਫਰਟ ਇਸ ਦੇ ਪਿੱਛੇ ਗਿਆ ਹੈ। ਹਰ ਸ਼ਬਦ ਪਿੱਛੇ ਤੁਸੀਂ 5 ਡਿਫਰੈਂਟ ਜਿਹੜੇ ਉਸਦੇ ਟੀਕੇ ਹਨ, ਜਿਹੜੇ ਉਸਦੀ ਕਮੈਂਟਰੀਜ਼ ਹਨ, ਉਹ ਟੈਕਸਟ ਉਸਦੇ 'ਚ ਪਾਇਆ। ਤੁਸੀਂ ਜਿਹੜੇ ਹਿਸਟੋਰੀਕਲ ਜਿਹੜਾ ਉਹਨਾਂ ਦਾ ਕੀਰਤਨ ਹੈ ਡਿਫਰੈਂਟ, ਉਹ ਤੁਸੀਂ ਉਸਦੇ ਵਿੱਚ ਹਰ ਸ਼ਬਦ ਦੇ ਨਾਲ ਐਸੋਸੀਏਟ ਕੀਤਾ ਹੈ। ਇਹ ਇੰਨਾ ਵੱਡਾ ਐਫਰਟ, ਇਹ ਇੰਨਾ ਵੱਡਾ ਪ੍ਰੋਜੈਕਟ, ਸਾਨੂੰ ਦੱਸੋਗੇ ਇਹ ਕਦ ਦਾ ਸ਼ੁਰੂ ਹੋਇਆ ਹੈ ਔਰ ਇਹ ਕਿਵੇਂ ਇਹ ਹੋਂਦ 'ਚ ਆਇਆ, ਕਿਵੇਂ ਇਹ ਅਕੰਪਲਿਸ਼ ਕੀਤਾ ਗਿਆ? ਹਾਂਜੀ, ਅਸੀਂ ਆਈ ਥਿੰਕ ਕਿ ਇਹਦੇ ਵਿੱਚ ਕਾਫੀ ਲੋਕਾਂ ਦਾ ਯੋਗਦਾਨ ਰਿਹਾ ਹੈਗਾ ਜੀ, ਤੇ ਮੈਂ ਤਾਂ ਐਸੇ ਕਾਈਂਡ ਆਫ ਐਡਮਿਨ ਕੰਮ ਕੰਟਰੋਲ ਕੀਤਾ ਹੈਗਾ, ਲੇਕਿਨ ਕਾਫੀ ਲੋਕਾਂ ਨੇ ਇਹਦੇ ਵਿੱਚ ਹਿੱਸਾ ਪਾਇਆ ਹੈਗਾ। ਸਾਡੇ ਕੋਲ ਟੀਮ ਸੀ ਚੰਡੀਗੜ੍ਹ,
ਅਨੰਦਪੁਰ ਸਾਹਿਬ, ਸਰਬੀਆ ਵਿੱਚ, ਮੁੰਬਈ ਵਿੱਚ, ਕਾਫੀ ਲੋਕੇਸ਼ਨਸ ਤੇ ਕਾਫੀ ਲੋਕੀ ਨੇ ਜਿਹੜੇ ਸਿਰਫ ਕੰਟੈਂਟ ਤੇ ਕੰਮ ਕਰਦੇ ਨੇ। ਅਸੀਂ ਕੋਸ਼ਿਸ਼ ਕੀਤੀ ਕਿ ਜੋ ਪੁਰਾਤਨ ਕੀਰਤਨ ਹੈ ਜਾਂ ਜੋ ਦਰਬਾਰ ਸਾਹਿਬ ਦਾ ਕੀਰਤਨ ਹੈ ਉਹ ਲਾਈਵ ਕੀਰਤਨ ਆਪਾਂ ਸੰਗਤ ਤੱਕ ਪਹੁੰਚਾਈਏ, ਤਾਂ ਕਿ ਸਟੂਡੀਓ ਰਿਕਾਰਡਿੰਗਸ ਨਾ ਹੋਣ, ਤੇ ਜਿੰਨਾ ਵੀ ਕੀਰਤਨ ਜਿੰਨਾ ਵੀ ਅਵੇਲੇਬਲ ਹੈਗਾ ਐਸ ਜੀ ਪੀ ਸੀ ਸਾਨੂੰ ਪ੍ਰੋਵਾਈਡ ਕੀਤਾ ਹੈਗਾ ਦਰਬਾਰ ਸਾਹਿਬ ਦਾ, ਅਸੀਂ ਉਹਨਾਂ ਨੂੰ ਲੈ ਕੇ ਉਹਨਾਂ ਨੂੰ ਸ਼ਬਦ ਬਾਏ ਸ਼ਬਦ ਕੱਟ ਕੇ ਮੇਕ ਸ਼ੋਰ ਕਿ ਅਸੀਂ ਪ੍ਰੋਪਰ ਸ਼ਬਦ ਨਾਲ ਟੈਗ ਕਰੀਏ ਤਾਂ ਕਿ ਜੇ ਸੰਗਤ ਆਏ ਤਾਂ ਉਹਨਾਂ ਨੂੰ ਉਹ ਸ਼ਬਦ ਉਸ ਪੇਜ ਤੇ ਮਿਲੇ। ਸੰਥਿਆ ਇਹ ਬੜਾ ਵੱਡਾ ਸੀਗਾ ਕਿ ਕਿੱਥੇ ਅਵੇਲੇਬਲ ਨਹੀਂ ਸੀਗੀ ਕਿ ਕਿਵੇਂ ਪ੍ਰੋਨਾਊਂਸ ਕਰਨਾ ਹੈਗਾ, ਤੇ ਸਾਨੂੰ ਇੱਕ ਬੜੀ ਪੁਰਾਣੀ ਰਿਕਾਰਡਿੰਗ ਮਿਲੀ ਕਿਸੇ ਪਿੰਡ ਵਿੱਚ, ਅੱਜ ਤੋਂ 25-30 ਸਾਲ ਪਹਿਲੇ ਉਹਨਾਂ ਨੇ ਰਿਕਾਰਡ ਕਰਵਾਇਆ ਸੀ ਲਾਊਡ ਸਪੀਕਰ ਲਗਾ ਕੇ, ਉਹ ਅਸੀਂ ਫਿਰ ਸ਼ਬਦ ਬਾਏ ਸ਼ਬਦ ਕਟਵਾਈ ਤੇ ਉਹ ਫਿਰ ਐਡ ਕੀਤੀ, ਤੇ ਕੰਮ ਕਾਫੀ ਸੀਗਾ ਲੇਕਿਨ ਸਾਨੂੰ ਟੀਮਾਂ ਵਧੀਆ ਮਿਲਦੀ ਗਈਆਂ ਤੇ ਕੰਮ ਸਾਰਾ ਕੰਮ ਆਪਣੇ ਆਪ ਬਾਬੇ ਨੇ ਆਪਣੇ ਪੂਰਾ ਕਰਵਾਤਾ ਹੈਗਾ ਜੀ। ਬਿਲਕੁਲ ਜੀ ਬਿਲਕੁਲ, ਇਹ ਕੰਮ ਬਾਬੇ ਆਪ ਹੀ ਕਰਾਉਂਦਾ ਹੈ। ਰਵਿੰਦਰ ਜੀ ਇਹ ਇੱਕ ਬਹੁਤ ਵੱਡਾ ਉਪਰਾਲਾ ਜਿਵੇਂ ਅਸੀਂ ਪਹਿਲੇ ਵੀ ਕਿਹਾ, ਅਤੇ ਕੈਸਾ ਤੁਹਾਨੂੰ ਹੁੰਗਾਰਾ ਮਿਲਦਾ ਪਿਆ, ਕੈਸਾ ਤੁਹਾਨੂੰ ਇਸਦੇ ਵਿੱਚ, ਵੀ ਅੰਡਰਸਟੈਂਡ ਸ਼ਬਦ ਡੇ ਜਿਹੜਾ ਹੈ ਉਹ 1 ਸਪਟੈਂਬਰ ਨੂੰ ਲਾਂਚ ਹੋਣਾ ਹੈ, ਬਟ ਜੋ ਖੋਜ ਗੁਰਬਾਣੀ ਦੀ ਵੈਬਸਾਈਟ ਹੈ ਜਿਸ ਨੂੰ ਆਮ ਲੋਕ ਐਕਸੈਸ ਕਰ ਸਕਦੇ ਹਨ, www.khojgurbani.org, ਇਜ਼ ਇਟ ਰਾਈਟ ਹਰਵਿੰਦਰ ਜੀ? ਹਾਂਜੀ ਹਾਂਜੀ, www.khojgurbani.org। ਕੈਸਾ, I'm sorry, one word, Khoj Gurbani is one word, Khoj Gurbani is one word. Ravinder ji, kaisi traffic mil rahi hai tonu is website te already? Well Ajay, te si bahuta publicize nahi kita ji, but despite that the reaction to the media section has really astounded us ji. We've had like 50,000 people on a day, kadi 40,000, kadi 50,000, and then the hits are obviously much more than that. Arvinder can probably give you the numbers, he tracks them. Haan ji, I think ki kafi vadhiya response reha hai, I think ki WhatsApp kisi ne marketing chain chalai, naal fir email gayi kafi user groups vich, ode karke sada kafi user base kafi strong ho gaya hai ji, te sadi umeed hai ki jehde loki media karke aaye ne oh sade naal zarur shabad de vich judange ji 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 ji। ਹਾਲੇ ਅਸੀਂ ਇੱਕ ਖੋਜ ਗੁਰਬਾਣੀ ਗਰੁੱਪ ਵੀ ਤਿਆਰ ਕੀਤਾ ਹੈ ਔਨ ਫੇਸਬੁੱਕ ਜੀ, ਜਿਹਦੇ ਨਾਲ ਅਸੀਂ ਕਮਿਊਨੀਕੇਟ ਕਰਦੇ ਹਾਂ ਫਰੋਮ ਟਾਈਮ ਟੂ ਟਾਈਮ ਅਬਾਊਟ ਸਾਡਾ ਸਾਡੀ ਥਿੰਕਿੰਗ ਕੀ ਹੈ, ਸਾਡੀ ਸੋਚ ਕੀ ਹੈ, ਉਹਨਾਂ ਤੋਂ ਅਸੀਂ ਇਨਪੁਟ ਲੈਂਦੇ ਹਾਂ। ਵੀ ਆਲਸੋ ਐਕਸਪਲੇਨ ਟੂ ਦੈਮ ਕਿ ਵੀ ਅਸੀਂ ਕਿਹੜੀ ਡਾਇਰੈਕਸ਼ਨ ਲੈ ਰਹੇ ਹਾਂ, ਉਹ ਵੀ ਅਸੀਂ ਇਨਪੁਟ ਲੈਂਦੇ ਹਾਂ। ਹੁਣ ਦੇਖਦਿਆਂ ਦੇਖਦਿਆਂ ਹੀ ਦਿਨਾਂ ਦੇ ਵਿੱਚ ਹੀ ਉੱਥੇ ਸਾਡੇ ਕੋਲ ਤਕਰੀਬਨ 1,000 ਲੋਕ ਇਕੱਠੇ ਹੋ ਗਏ ਜੀ। So we remain very optimistic. You know, ਅਕਸਰ ਕਹਿੰਦਾ ਹੁੰਦਾ ਕਿ ਜਦੋਂ ਬਾਬੇ ਨੇ ਕੰਮ ਕਰਾਉਣਾ ਹੁੰਦਾ ਨਾ ਜੀ, ਉਦੋਂ ਉਹ ਲਿਆਕਤ ਨਹੀਂ ਵੇਖਦਾ, ਉਹ ਰੈਜ਼ਿਊਮੇ ਨਹੀਂ ਦੇਖਦਾ ਤੁਹਾਡਾ ਕਿ ਵੀ ਤੁਸੀਂ ਕਰ ਸਕੋਗੇ ਕਿ ਨਹੀਂ, ਉਹ ਕੰਨ ਫੜ ਕੇ ਕਰਾ ਹੀ ਲੈਂਦਾ ਜੀ ਜੀ ਜੀ। ਕਹਿੰਦੇ ਅੱਲਾ ਮਿਹਰਬਾਨ ਤੋਂ ਗਦਾ ਪਹਿਲਵਾਨ। ਹਾਂ ਬਿਲਕੁਲ, ਤੁਹਾਡੇ ਵਰਗੇ ਕੋਤਿਆਂ ਤੋਂ ਵੀ ਕੰਮ ਕਰਾ ਹੀ ਲਿਆ ਉਹਨੇ। ਰਵਿੰਦਰ ਜੀ ਕੀ ਕਹਿਣਾ ਚਾਹੋਗੇ ਹੋਰ ਤੁਸੀਂ ਕਮਿਊਨਿਟੀ ਨੂੰ, ਸਾਡੇ ਸਾਰਿਆਂ ਨੂੰ ਇਸ ਪ੍ਰੋਜੈਕਟ ਦੇ ਬਾਰੇ ਵਿੱਚ? ਵੈਰੀ ਸਿੰਪਲ, ਮੇਰੇ ਵੱਲੋਂ ਤੇ ਸਿਰਫ ਇਹੀ ਹੈ ਕਿ ਤੁਸੀਂ ਸਾਰੇ ਸ਼ਾਮਲ ਹੋਵੋ ਸਾਡੇ ਨਾਲ ਜੀ। ਵੀ ਹੈਵ ਐਬਸੋਲੂਟਲੀ ਨੋ ਪ੍ਰਟੈਂਸ਼ਨਸ ਦੈਟ ਵੀ ਕੁਡ ਡੂ ਦਿਸ ਅਲੋਨ, ਪਰ ਅਸੀਂ ਗੁਰੂ ਦੇ ਤਹਿਤ ਵੀ ਆਰ ਟਰਾਇੰਗ ਟੂ ਮੇਕ ਐਨ ਐਫਰਟ ਐਂਡ ਵੀ ਹੋਪ ਦੈਟ ਇਟ ਵਿਲ ਸਕਸੀਡ, ਪਰ ਉਹ ਸਕਸੈਸ ਜਿਹੜੀ ਹੈ ਉਹ ਬਾਕੀ ਸੰਗਤ ਤੇ ਨਿਰਭਰ ਹੈ। ਮੇਰੇ ਵੱਲੋਂ ਤੇ ਸਿਰਫ ਜੀ ਆਇਆਂ ਨੂੰ ਹੈ ਕਿ ਤੁਸੀਂ ਜ਼ਰੂਰ ਆਓ ਸਾਡੇ ਨਾਲ ਜੁੜੋ ਤਾਂ ਕਿ ਅਸੀਂ ਇੱਕ ਵਰਲਡ ਵਾਈਡ ਕਮਿਊਨਿਟੀ ਬਣਾ ਸਕੀਏ। ਪਰਵਿੰਦਰ ਟੂ ਯੂ। ਹਾਂਜੀ, ਆਈ ਥਿੰਕ ਬਿਲਕੁਲ ਸਾਡੀ ਇਹ ਹੈਗੀ ਹੈ ਉਮੀਦ ਕਿ ਸਾਰੇ ਸ਼ਬਦ ਨੂੰ ਆਪਣਾ ਲਾਈਫ ਦਾ ਫੋਕਸ ਬਣਾਉਣ, ਸਾਰੇ ਅਸੀਂ ਰਲ ਮਿਲ ਕੇ ਬਾਣੀ ਨਾਲ ਜੁੜੀਏ ਅਤੇ ਇੱਕ ਗਲੋਬਲ ਕਮਿਊਨਿਟੀ ਰੈਡੀ ਹੋਏ, ਅਤੇ ਆਈ ਥਿੰਕ ਦੈਟਸ ਅਵਰ ਹੋਪ ਕਿ ਸਾਰੇ ਜ਼ਰੂਰ ਸਾਡੇ ਨਾਲ ਜੁੜਨਗੇ ਜੀ। ਜੀ ਜੀ, ਅਸੀਂ ਸਾਰੇ ਚਾਹੁੰਦੇ ਹਾਂ, ਜਾਣਨਾ ਚਾਹੁੰਦੇ ਹਾਂ ਕਿ ਸਾਡਾ ਗੁਰੂ ਸਾਨੂੰ ਕਹਿ ਕੀ ਰਿਹਾ,
ਔਰ ਫੋਰ ਵਟ ਐਵਰ ਰੀਜ਼ਨਸ ਫੋਰ ਪਾਸ ਸਮ ਟਾਈਮ ਇੱਦਾਂ ਦਾ ਇੱਕ ਸਟਰਕਚਰ ਕ੍ਰੀਏਟ ਹੋ ਗਿਆ ਹੈ ਕਿ ਗੁਰੂ ਘਰ ਤੋਂ ਸ਼ਾਇਦ ਸਾਨੂੰ ਜੋ ਅਸੀਂ ਕੰਟੈਕਟ ਗੁਰੂ ਗ੍ਰੰਥ ਸਾਹਿਬ ਨਾਲ ਚਾਹੁੰਦੇ ਹਾਂ ਉਹ ਸਾਡਾ ਨਹੀਂ ਬਣ ਪਾ ਰਿਹਾ ਹੈ, ਕੁਛ ਲੈਂਗੁਏਜ ਬੈਰੀਅਰਸ ਦੀ ਕਰਕੇ, ਕੁਛ ਹੋਰ ਚੀਜ਼ਾਂ ਦੀ ਕਰਕੇ ਉਹ ਅੰਡਰਸਟੈਂਡਿੰਗ ਵਿੱਚ ਇੱਕ ਗੈਪ ਜਿਹਾ ਆ ਗਿਆ। ਔਰ ਇੱਕ ਚੀਜ਼ ਹੋਰ ਵੇਖਣ ਨੂੰ ਮਿਲਦੀ ਹੈ ਕਿ ਜਿਵੇਂ ਸਾਡੀ ਜਨਰੇਸ਼ਨ, ਸਾਡੇ ਪੇਰੈਂਟਸ ਦੀ ਜਨਰੇਸ਼ਨ ਹੈ, ਸਾਡੇ ਜਿਹੜੇ ਗ੍ਰੈਂਡ ਪੇਰੈਂਟਸ ਹਨ ਉਹਨਾਂ ਦੀ ਜਨਰੇਸ਼ਨ, ਪਾਠ ਕਰਨ ਦੀ ਜਿਹੜੀ ਆਦਤ ਹੈ ਰੋਜ਼ ਦੀ, ਉਹ ਜਿਹੜੀ ਨਵੀਂ ਜਨਰੇਸ਼ਨ ਹੈ ਨਵੇਂ ਸਕੂਲ ਦੇ ਬੱਚਿਆਂ ਵਿੱਚ ਉਹ ਨਹੀਂ ਹੈ। ਈਵਨ ਸਾਡੇ ਟਾਈਮ 'ਤੇ ਵੀ ਅਸੀਂ ਗਰੋਇੰਗ ਅਪ ਰੈਗੂਲਰ ਪਾਠ ਕਰਦੇ ਸਾਂ, ਸਾਡੇ ਪੇਰੈਂਟਸ ਕਰਵਾਉਂਦੇ ਸਨ, ਬਟ ਅੱਜ ਨਵਿਆਂ ਵਿੱਚ ਉਹ ਜਿਹੜਾ ਕਨੈਕਟ ਹੈ ਉਹ ਟੁੱਟਦਾ ਨਜ਼ਰ ਆ ਰਿਹਾ। ਕਮਿਊਨਿਟੀ ਦੀ ਜਿਹੜੀ ਐਗਜ਼ਿਸਟੈਂਸ ਹੈ ਉਹ ਗੁਰੂ ਗ੍ਰੰਥ ਸਾਹਿਬ ਨਾਲ ਜੁੜੀ ਹੋਈ ਹੈ, ਉਹ ਕਨੈਕਸ਼ਨ ਜਿਹੜਾ ਟੁੱਟਣਾ ਇੱਕ ਬਹੁਤ ਵੱਡੇ ਨੁਕਸਾਨ ਵਾਲੀ ਗੱਲ ਹੈ, ਇੱਕ ਬਹੁਤ ਵੱਡੇ ਟੁੱਟਣ ਵਾਲੀ ਗੱਲ ਹੈ। ਔਰ ਸਾਨੂੰ ਫਰੋਮ ਟਾਈਮ ਟੂ ਟਾਈਮ, ਐਜ਼ ਯੂ ਸੈਡ, ਇਹ ਨਵੇਂ ਪਲੈਟਫਾਰਮਸ, ਇਹ ਨਵੇਂ ਤਰੀਕੇ ਅਪਣਾਉਣੇ ਪਾਂਗੇ ਲੋਕਾਂ ਨਾਲ ਕਨੈਕਟ ਹੁੰਦੇ। ਸਾਡੇ ਗੁਰੂ ਸਾਹਿਬਾਂ ਨੇ ਉਸ ਟਾਈਮ ਦੇ ਮਾਡਰਨ ਤਰੀਕੇ ਅਪਣਾਏ, 21 ਲੈਂਗੁਏਜਿਸ ਵਿੱਚ ਹੈਗਾ ਗੁਰੂ ਗ੍ਰੰਥ ਸਾਹਿਬ, ਕਿਸੇ ਹਾਰਡ ਇੱਕ ਲਾਈਨ ਦੇ ਉੱਪਰ ਨਹੀਂ ਚੱਲਿਆ। ਦੇ ਹੈਵ ਬੀਨ ਵੈਰੀ ਓਪਨ, ਜਾ ਕੇ ਡਿਸਕਸ਼ਨਸ ਕੀਤੀਆਂ, ਡਿਫਰੈਂਟ ਰਿਲੀਜੀਅਸ ਗਰੁੱਪਸ ਦੇ ਨਾਲ ਡਿਸਕਸ਼ਨਸ ਕੀਤੀਆਂ, ਉਹਨਾਂ ਦੀ ਜਿਹੜੀ ਗੱਲ ਹੈ ਉਹ ਵੀ ਅਡੋਪਟ ਕੀਤੀ, ਉਹਨਾਂ ਨੂੰ ਜਗ੍ਹਾ ਦਿੱਤੀ, ਡਿਫਰੈਂਟ ਰਿਲੀਜੀਅਸ ਟ੍ਰੈਡੀਸ਼ਨਸ ਦੇ ਲੋਕਾਂ ਨੂੰ ਇਸ ਗ੍ਰੰਥ ਵਿੱਚ ਜਗ੍ਹਾ ਦਿੱਤੀ। ਸਾਨੂੰ ਜਿਹੜੀ ਉਹ ਟ੍ਰੈਡੀਸ਼ਨ ਹੈ ਉਸਨੂੰ ਕੰਟੀਨਿਊ ਰੱਖਣਾ ਹੈ। ਮੈਂ ਤੁਹਾਨੂੰ ਬਹੁਤ ਮੁਬਾਰਕ ਦਿੰਦਾ ਇਸ ਉਪਰਾਲੇ ਵਾਸਤੇ, ਔਰ ਮੈਂ ਉਮੀਦ ਕਰਦਾ ਕਿ ਕਮਿਊਨਿਟੀ ਇਸ ਦੇ ਨਾਲ ਜੁੜੇਗੀ ਔਰ ਇਸਦਾ ਫਾਇਦਾ ਚੱਕੇਗੀ। ਅੱਜ ਸਾਡੇ ਨਾਲ ਬਹੁਤ ਸਾਡੇ ਨਾਲ ਜੁੜਨ ਦਾ, ਸਾਨੂੰ ਇਸ ਬਾਰੇ ਦੱਸਣ ਦਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਸਾਡਾ ਅੱਜ ਦਾ ਸ਼ੋਅ, ਤੁਸੀਂ ਵੇਖਦੇ ਰਹੋ ਦ ਵੇ ਫੋਰਵਰਡ।